अमृत गुरते पाया, सोय अमृत गुरते पाया, अमृत गुरते पाया, सो अमृत गुरते पाया, अमृत गुरते पाया, सो अमृत गुरते अमृत गुर के पाया, अमृत गुर के पाया, सो अमृत गुर के पाया, अमृत गुर के पाया, अमृत सो अमृत गुर के पाया, सो अमृत गुर के पाया, अमृत गुर के पाया, अमृत गुर के पाया, सुर नाग मुन जन अमृत खोजे, अमृत गुरु के पाया, सो अमृत गुरु के पाया, अमृत गुरु के पाया, अमृत गुरु के पाया, सो अमृत गुरु के पढ़ो पाया,
आप उठा जिसनो जिसनो आप उठा तिन अमृत गुर के पाया तिन अमृत गुर के पाया अमृत गुर के पाया अमृत गुर के पाया तिन अमृत गुर के पाया अमृत गुर के सतगुरु जिठा राम राजे
Guru Gobind Singh Sahib, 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 Guru
हर
सतगुरु जी की अपार कृपा मेहर दया दृष्टि का सदका अपना सारे कुल कायनात दे मालिक धन सतगुरु गुरु ग्रंथ साहिब महाराज सच्चे पातशाह जीयां दे पावन चरणा दे विच एकत्र होए हैं। आओ सब तो पहला रसना नु करो पवित्र प्यार सहित उच्चारण गुरु जी वाहे गुरु जी का खालसा वाहिगुरु जी की फतेह। सतगुरु जी ने कृपा मेहरामत बख्शिश कीती है अपना सारिया ने अपनी गोद दे विच बिठाया है। अज कुल कायनात दे मालिक धन गुरु गोबिंद सिंह साहिब महाराज सच्चे पातशाह जिया का प्रकाश पर्व है। अज दे दिन अपने गुरु पिता सतगुरु धन गुरु गोबिंद सिंह साहिब महाराज ने इस सृष्टि नूं मात लोक नूं भाग लाए। आप जी लगभग 27 नवंबर तो लैके अज बहुत दिन महाराज ने सेवा ली। गुरु साहब का जिहड़ा इतिहास है वह लड़ीवार आपां सांझा करन दी कोशिश कीती है। तो साध संगत जी इस सृष्टि दे महाबली संत सपाई की अलंकार तुसी महाराज दी वरतों में आखो है। हर एक शब्द ही छोटा है इस दुनिया दे इस सृष्टि दे सब तो सोहणे सतगुरु धन गुरु गोबिंद सिंह साहिब महाराज सच्चे पातशाह जो कि अज दे दिन 1666 ईस्वी दे विच साध संगत जी मात लोक ते आए और बहुत ही छोटी उम्र दे विच आखो है। 1666 विच आए और 1708 दे विच शरीर करके चले गए। शरीर करके आखो है वैसे वो किते नहीं गए आपके साथ शरीर दौला दे दिता। तो लगभग 42 साल महाराज इस दुनिया ते सृष्टि ते रहे ते इस 42 साल दी उम्र दे विच ही वड्डे वड्डे जिहड़े कारनामे सी वो छोटी उम्र दे विच ही महाराज ने करके विखा दित्ते। और सुर नर मन जन अमृत
सुर नर मन जन अमृत खोज दे सो अमृत गुरते पाए। किन्हीं सुर नर मन जन टकरा मारते सी भी सानू अमृत मिल जाए कितने सानू अमृत लभ जाए पर इन्हां नूं अमृत नहीं लगे। जिदन गुरु गोबिंद सिंह साहब महाराज सचे पातशाह दयाल हुए दयालता दे घर दे विच आए ता उस दिन फिर जिहड़ा अमृत दा कुंड सी ना सचे पातशाह जी ने आनंदानीपुरी विखे खोल दिता और अपने सिखां सेवकां नूं अमृत दी दात जिहड़ी है उह बख्श दित्ती। पाया अमृत गुर कृपा कहिंदे अमृत एवें नहीं मिलदा। आनंद साहिब दा वचन है पाया अमृत गुर कृपा कृपा जिहदे ते मेरा मालक कृपा कर दिंदा है जिहदे ते मेरा मालक दयाल हो जांदा है ना। बोलो एक वारी पाया अमृत गुर कृपा कहिंदी तो सच्चा मन वसाया जदों अमृत सतगुरु जी बख्श देंदे ने आखो भाई सतसंगत जी अज माहौल ही कुछ होर सी जदों पंज प्यारियां दे रूप विच आप धन गुरु गोबिंद सिंह साहब महाराज सच्चे पातशाह इस स्थान ते आए आखो सतवां ते तुसीं सवा दो सालां च पहली वारी वेख्या होणा है भी महाराज भी अज अंदरों बाहर बैठे आखो सतवां। सवा दो सालां च लगभग पहली वारी होया भी अज गुरु ग्रंथ साहिब महाराज भी अज बाबा बास सिंह आए कहिंदे अज महाराज बाहर आए ने मैं क्या अज फिर वड्डा काम है अज महाराज ने भी बाहर आके बहना पिया आखो सतवां भी अंदर काम नहीं चल अज दा विच चल के बहना पिया आखो सतवां। पाया अमृत गुर कृपा जिदे ते ओ दयाल हो जांदा मालिक सच्चे पातशाह ओदे सिर ते मेहर भरिया हाथ रख के ओनू अमृत बख्शदा आखो सतवां। अज जसप्रीत भी कदे कदे कम दी गल कर दिंदा आखो उंज ते सारा दिन जवाकां नाल खेडदे ही रहिंदा पर अज इह कहण लगा भी वेखो माई गुरदेई कोल जिवें महाराज गए सी प्रकाश पुरब वाले दिन अज अपने को भी पंजा प्यारे दे रूप च आ गया आखो सतवां। महाराज ने क्या होना मीन पंचो में मेरो बसा जदों कहन लगे मेरे दर्शन करने होण ना तो पंजा प्यारियां दे तुसीं दर्शन कर लिओ आखो सतवां। जिन्ना गुरु प्यारियां दे कोल मैं संगत कीती वैसे तो साडा नां लै के बुलाया कर पर जदों अमृत संचार लई असीं तैयार होणा ना महाराज जी पंजा प्यारियां दे रूप विच कई बार सेवा लेंदे सी आखो वे उन्हां दी संगत दे विच खंडे मट्टे ते तां मैं देखणा भी उन्हां दे नाल रहण वाले जदों असीं पंजा प्यारियां दे वस्त्रां विच हो जांदे सी ना ते उन्हां ने ऐ हाथ जोड़ के कहना मेरे गरीब ते तरस दी निगाह रखियो अरदास करियो मैं प्रचार करदा रहां आखो वे। इंपोर्टेंस पंजा प्यारियां दी आखो सतवां महत्ता की है पंजा प्यारियां दी उन्हां तों सिखी ते कई बार बाद च आउणा भी उन्हां दे नाल रहिणे आ उन्हां दे बच्चे आ पर जदों पंजा दी वर्दी दे विच होणा तां उन्हां ने अख नीवी करके ते हथ जोड़ के गल करनी अख सतवां इन्ना पंजा प्यारियां दा वड्डा रुतबा है। तां महाराज कहिंदे इन पंचो मैं मेरो बासा पूरी करो सचखंड चले ना शरीफ करके ओला देन लगे तां महाराज साहिब सच्चे पातशाह नूं सिख सेवक पुछदे ने भी पातशाह जे असीं हुण आप जी दे दर्शन करना चाहिए ते की करिए। महाराज जी वचन करन लगे कहिंदे भी ऐ करियो तुसी त्यार बर त्यार पंजा प्यारियां दे दर्शन करियो आखो सतवां तुहानू पंजा प्यारियां दे विच्चों ही मेरे दर्शन होणगे आखो सतवां ते जिहड़ियां संगतां च अंदर सी वाकई इह अनुभव हुंदा सी वी सतगुरु जी केसरी बाणी च आप अंदर तुरे फिरदे ने आखो सतनाम इह महसूस हुंदा सी इह अनुभव हुंदा सी आखो
तब पाया गुर कृपा की। जीदे ते गुरु मेर हो जंदा दयाल हो जंदा है वो अमृत छकदा है। सच्चा मन वसाया फिर उस सच्चे नू अपने मन दे विच वसा लैंदा कसतवा। ਤਾਂ ਮਹਾਰਾਜ ਕਹਿੰਦੇ ਜੀ ਜੰਤ ਸਭ ਤੁਧ ਉਪਾਏ। ਜੀ ਜੰਤ ਸਭ ਤੁਧ ਉਪਾਏ। ਬੋਲੋ ਜੀ ਜੰਤ ਸਭ ਹੇ ਮਾਲਕਾ। ਜੀ ਜੰਤ ਸਾਰੇ ਆਪਾਂ ਉਹਦੀ ਪੈਦਾ ਕੀਤੇ ਹਨ ਆਖੋ ਇਹ। ਪਰ ਇੱਕ ਵੇਖ ਪਰਸਨ ਆਇਆ ਕੋਈ ਵਿਰਲੇ ਹੁੰਦੇ ਹੈ ਜਿਹੜੇ ਉਹਦੇ ਪਰ ਉਪਕਾਰ ਨੂੰ ਮਨ ਦੇ ਵਿੱਚ ਵਸਾ ਲੈਂਦੇ ਆਖੋ ਸਤਿ ਸ੍ਰੀ ਵਾਹਿਗੁਰੂ। ਫਿਰ ਬੇਨਤੀ ਕਰਾਂ ਉਦੋਂ ਅੰਮ੍ਰਿਤ ਨਹੀਂ ਛਕਿਆ ਹੁਣ ਮੂੰਹ ਛੋਟਾ ਜਿਹਾ ਕਰੀ ਜਾਂਦੀ ਅੱਗੇ ਮਿੱਠੀ ਆਖੀ ਹੋਏ। ਜੀ ਜੰਤ ਸਭ ਤੁਧ ਉਪਾਇਆ। ਸ਼ਕਲ ਵੇਖੋ ਕਿਤੇ ਕੈਮਰਾ ਦਿਖਾ ਦੇ ਉਧਰ ਨੂੰ ਆਖੋ ਹੋਏ। ਹੁਣ ਅਫਸੋਸ ਹੋ ਰਿਹਾ ਅੱਗੇ ਸਤਨਾਮ ਸ੍ਰੀ ਵਾਹਿਗੁਰੂ ਤੇ ਉਦੋਂ ਵੱਡੀ ਗੱਲ ਵਿਚਾਰੀ ਬਹਿ ਸਭ ਤੋਂ ਅੱਗੇ ਗਈ ਭੈਣ। ਜੀ ਜੰਤ ਸਭ ਤੁਧ ਉਪਾਏ। ਸਾਰੀ ਸ੍ਰਿਸ਼ਟੀ ਮਾਲਕ ਜੀ ਤੁਸੀਂ ਪੈਦਾ ਕੀਤੀ ਹੈ। ਇੱਕ ਉਹ ਨੇ ਜਿਨ੍ਹਾਂ ਦੀ ਅੱਖ ਵਿੱਚ ਹੰਝੂ ਆਉਂਦਾ ਸਤਿਗੁਰੂ ਤੁਸੀਂ ਸਾਡੇ ਲਈ ਸਾਰਾ ਕੁਝ ਕਰ ਗਏ, ਸਾਡੇ ਲਈ ਸਭ ਕੁਝ ਕੁਰਬਾਨ ਕਰ ਦਿੱਤਾ। ਉਹ ਚਾਹੁੰਦੇ ਤਾਂ ਸਾਹਿਬਜ਼ਾਦਿਆਂ ਨੂੰ ਵੀ ਬਚਾ ਸਕਦੇ ਸੀ ਆਖੋ ਹੋਏ। ਉਹ ਚਾਹੁੰਦੇ ਤਾਂ ਆਨੰਦਪੁਰ ਸਾਹਿਬ ਵੀ ਬਚਾ ਲੈਂਦੇ ਆਖੇ ਸਨ। ਪਰ ਨਹੀਂ, ਉਹਨਾਂ ਨੇ ਸਾਹਿਬਜ਼ਾਦੇ ਵੀ ਸ਼ਹੀਦ ਕਰਾਏ, ਸਿੱਖ ਵੀ ਸ਼ਹੀਦ ਕਰਾਏ, ਆਨੰਦਪੁਰ ਸਾਹਿਬ ਵੀ ਛੱਡਿਆ। ਕਾਹਦੇ ਲਈ? ਕਿ ਆਪਾਂ ਸਾਰੇ ਸੁਖੀ ਵਸੀਆ ਕੋ ਸਤਨਾਮ ਸ੍ਰੀ ਵਾਹਿਗੁਰੂ। ਆਪਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹੀਏ। ਕਹਿੰਦੇ ਕੋਈ ਵਿਰਲਾ ਹੈ ਜਿਹੜਾ ਉਹਦੇ ਪਰ ਉਪਕਾਰਾਂ ਨੂੰ ਹਿਰਦੇ ਦੇ ਵਿੱਚ ਵਸਾ ਲੈਂਦਾ ਕੋ ਸਤਨਾਮ। ਲੱਗਦਾ ਵੀ ਸਾਡਾ ਬੱਚਾ ਸਿੱਖੀ ਸਰੂਪ ਵਿੱਚ ਹੋਇਆ ਕੋ ਸਤਨਾਮ। ਕੋਈ ਆਪਣੇ ਧੀ ਪੁੱਤਰ ਨੂੰ ਠੇਕੇ ਵੱਲ ਜਾਂਦਾ ਨੀ ਵੇਖਣਾ ਚਾਹੁੰਦਾ, ਵੇਖਣਾ ਚਾਹੁੰਦਾ ਕੋਈ ਨੀ ਵੇਖਣਾ ਚਾਹੁੰਦਾ। ਹਰ ਇੱਕ ਦੀ ਇਹ ਕੋਸ਼ਿਸ਼ ਹੁੰਦੀ ਹੈ ਵੀ ਮੈਂ ਭਾਵੇਂ ਰੋਜ਼ ਪੈਗ ਲਾ ਕੇ ਸਵਾਂ ਪਰ ਮੇਰਾ ਬੱਚਾ ਗੁਰਸਿੱਖ ਬਣ ਜਾਏ ਅੱਗੋਂ ਵਾਹਿਗੁਰੂ। ਤੇ ਮੈਂ ਉੱਥੇ ਡੱਬ ਵਾਲੀ ਇੱਕ ਨੂੰ ਕਿਹਾ ਸੀ, ਮੈਂ ਕਿਹਾ ਵੀ ਤੂੰ ਭਾਈ ਛੱਡ ਦੇ ਨੂੰ, ਕਹਿੰਦਾ ਜੀ ਛੱਡ ਨਹੀਂ ਹੁੰਦੀ। ਮੈਂ ਕਿਹਾ ਇੱਕ ਦਿਨ ਨਿੱਕਾ ਜਿਹਾ ਉਹ ਬੱਚਾ ਲੈ ਕੇ ਆ ਗਿਆ ਗੁਰੂ। ਮੈਂ ਕਿਹਾ ਕੱਲ ਨੂੰ ਜਦੋਂ ਇਹ ਡਿੱਗਦਾ ਆਊਗਾ ਘਰ ਚ ਤੈਨੂੰ ਵੇਖ ਕੇ ਕਿਵੇਂ ਲੱਗੂ? ਕਹਿੰਦਾ ਬਹੁਤ ਭੈੜਾ। ਮੈਂ ਕਿਹਾ ਫਿਰ ਆਪਣੇ ਪਿਓ ਬਾਰੇ ਵੀ ਸੋਚ ਨਾ ਅੱਗੋਂ ਵਾਹਿਗੁਰੂ। ਉਹਨੂੰ ਤੂੰ ਚੰਗਾ ਲੱਗਦਾ? ਤੂੰ ਐ ਡਿੱਗਦਾ ਢਿੰਦਾ ਜਦੋਂ ਉਹਨੇ ਘਰ ਚ, ਜੇ ਤੂੰ ਆਪਣੇ ਬੱਚੇ ਨੂੰ ਨੀ ਦੇਖਦਾ ਤੇ ਸੱਜਣਾ ਜਦੋਂ ਤੇਰਾ ਪਿਓ ਤੈਨੂੰ ਨਿੱਕੇ ਜਿਹੇ ਨੂੰ ਚੁੱਕ ਕੇ ਐ ਖਡਾਉਂਦਾ ਹੁੰਦਾ ਸੀ ਨਾ, ਤੇ ਉਹਨੇ ਇਹ ਫੋਟੋ ਕਦੇ ਨੀ ਬਣਾਈ ਹੋਣੀ ਵੀ ਮੇਰਾ ਪੁੱਤ ਐ ਕਦੇ ਡੋਲਦਾ ਆਊ ਘਰ ਨੂੰ ਆਖੋ ਸਾਹ। ਬਣਾਈ ਹੋਈ ਮੇਰਾ ਪੁੱਤ ਮਾੜੀ ਸੰਗਤ ਦੇ ਵਿੱਚ ਬਹੂਗਾ, ਕਦੇ ਮਾਂ ਪਿਓ ਨੇ ਫੋਟੋ ਬਣਾਈ ਆਖੋ ਸਤਨਾਮ। ਇੱਕ ਉਹ ਨੇ ਜਿਹੜੇ ਉਹਦੇ ਪਰਉਪਕਾਰ ਨੂੰ ਚਿੰਤੇ ਕਰਦੇ ਹੈ। ਤਾਂ ਮੈਂ ਬੇਨਤੀ ਕਰਦਾ ਹੁੰਦਾ ਇਹ ਸਾਰੀ ਦੁਨੀਆਂ ਮਰੀ ਹੋਈ ਆਖੋ ਸਤਨਾਮ। ਕਿਹਨੂੰ ਖੁਸ਼ ਕਰਨਾ ਚਾਹੁੰਦੇ ਆਪਾਂ ਆਖੋ ਇਹ? ਜਿਹੜੇ ਆਪ ਦੁਖੀ ਹੈ ਘਰੋਂ ਤੇ ਤੁਹਾਡਾ ਕੱਪੜਾ ਵੇਖ ਕੇ ਤੁਹਾਡਾ ਰੂਪ ਵੇਖ ਕੇ ਕਿਹਨੇ ਖੁਸ਼ ਹੋਣਾ ਆਖੋ ਸਤਨਾਮ। ਜਦੋਂ ਗੁਰਮੁਖਾਂ ਨੇ ਮੈਨੂੰ ਬਚਨ ਕੀਤਾ ਨਾ ਵੀ ਤੂੰ ਚੋਲੀ ਪਾ ਕੇ ਰੱਖਣਾ, ਤਾਂ ਉਸ ਟਾਈਮ ਮੈਂ ਚੰਡੀਗੜ੍ਹ ਇੰਜੀਨੀਅਰਿੰਗ ਕਾਲਜ ਵਿੱਚ ਪੜ੍ਹਦਾ ਹੁੰਦਾ ਸੀ। ਤਾਂ ਮੈਂ ਆਪਣੇ ਵੀਰ ਨੂੰ ਅੰਮ੍ਰਿਤਪਾਲ ਨੂੰ ਕਿਹਾ, ਮੈਂ ਕਿਹਾ ਵੀ ਹੁਣ ਨਾ ਮੈਂ ਸਟੱਡੀ ਛੱਡ ਦੇਣੀ, ਮੈਂ ਪੜ੍ਹਨਾ ਹੈ ਨੀ ਆਖੋ ਸਤਨਾਮ। ਉਹ ਕਹਿਣ ਲੱਗਾ ਕਿਉਂ? ਮੈਂ ਕਿਹਾ ਵੀ ਹੁਣ ਚੰਡੀਗੜ੍ਹ ਇੰਜੀਨੀਅਰਿੰਗ ਕਾਲਜ ਹੈ, ਮੈਨੂੰ ਲੱਗਦਾ ਵੀ ਜਿੰਨੀ ਜਗ੍ਹਾ 'ਚ ਆਪਣਾ ਵਾਹਗਾ ਪੁਰਾਣਾ ਹੋਣਾ ਇੰਨੀ ਜਗ੍ਹਾ 'ਚ ਉਹ ਕਾਲਜ ਹੀ ਹੋਣਾ ਇੰਨਾ ਵੱਡਾ। ਤੇ ਮੈਂ ਕਿਹਾ ਵੀ ਏਡੇ ਵੱਡੇ ਕਾਲਜ ਦੇ ਵਿੱਚ ਮੈਂ ਕਿਵੇਂ ਜਾਇਆ ਕਰੂੰਗਾ? ਤੇ ਉਹ ਕਈ ਵਾਰੀ ਇੱਕ ਗੱਲ ਕਿਸੇ ਦੇ ਮੂੰਹੋਂ ਨਿਕਲੀ ਪੋਜ਼ਿਟਿਵ ਗੱਲ ਜਿਹੜੀ ਹੈ ਨਾ ਤੁਹਾਨੂੰ ਬਹੁਤ ਚੁੱਕ ਦਿੰਦੀ ਆ ਕੋਈ ਸੱਤ। ਤੇ ਮੈਨੂੰ ਕਹਿਣ ਲੱਗਾ ਤੂੰ ਇੱਕ ਗੱਲ ਕਹਿੰਦਾ ਹੁੰਦਾ ਵੀ ਆਪਾਂ ਸਤਿਗੁਰੂ ਜੀ ਦੇ ਪੁੱਤਰ ਹਾਂ, ਆਪਾਂ ਮਹਾਰਾਜ ਦੇ ਸਾਹਿਬਜ਼ਾਦੇ ਹਾਂ ਕੋਈ ਸੱਤ। ਬਾਬਾ ਅਜੀਤ ਸਿੰਘ ਆਪਣੇ ਭਰਾ ਨੇ, ਬਾਬਾ ਜੁਝਾਰ ਸਿੰਘ ਆਪਣੇ ਭਰਾ ਨੇ। ਮੈਂ ਕਿਹਾ ਹਾਂ ਜ਼ਰੂਰ ਹੈਗੀ ਹੈ, ਕੀ ਸ਼ੱਕ ਅੱਖ ਸੱਤ। ਆ ਜਿਨ੍ਹਾਂ ਨੇ ਜਿਨ੍ਹਾਂ ਨੂੰ ਅੱਜ ਦਾਤ ਪ੍ਰਾਪਤ ਹੋਈ ਆ ਉਹਨਾਂ ਨੂੰ ਇੱਕ ਗੱਲ ਕਹੀ ਹੈ ਨਾ, ਅੱਜ ਤੋਂ ਤੁਹਾਡਾ ਪਿਓ ਕੌਣ ਹੈ ਤੇ ਬਾਬਾ ਅਜੀਤ ਸਿੰਘ ਜੀ ਦਾ ਪਿਤਾ ਕੌਣ ਹੈ, ਫਿਰ ਰਿਸ਼ਤਾ ਕੀ ਬਣਿਆ? ਭਰਾ ਹੀ ਲੱਗੇ ਨਾ ਅੱਖ ਵਾਹਿਗੁਰੂ।
ਕੱਲ ਜਦੋਂ ਮੈਂ ਬਾਈ ਰਿਛਪਾਲ ਜੀ ਨਾਲ ਫੋਨ ਤੇ ਗੱਲ ਕਰਦਾ ਸੀ, ਕਹਿੰਦੇ ਕੌਣ ਕੌਣ ਤਿਆਰ ਹੈ? ਮੈਂ ਕਿਹਾ ਜੀ ਬਹੁਤ ਸਿੰਘ ਤਿਆਰ ਹੈ। ਤੇ ਕਹਿਣ ਲੱਗੇ ਤੁਹਾਡਾ ਪੁੱਤਰ ਤਿਆਰ ਹੋਇਆ ਕਿ ਨਹੀਂ? ਆਖੋ ਹੋਏਗਾ ਠਾਕੁਰ ਸਿੰਘ ਬਾਰੇ। ਮੈਂ ਕਿਹਾ ਹਾਂ ਵੀ ਪੁੱਤਰ ਨੂੰ ਤਾਂ ਛਕਣਾ ਹੀ ਪੈਣਾ। ਤੇ ਮੈਨੂੰ ਕਹਿਣ ਲੱਗੇ ਅੱਜ ਜਿੰਨਾ ਲਾਡ ਕਰਨਾ ਕਰ ਲਓ, ਪੁੱਤਰ ਕਹਿ ਕੇ ਕੱਲ ਨੂੰ ਉਹਨੇ ਤੁਹਾਡਾ ਭਰਾ ਬਣ ਜਾਣਾ। ਸਾਹਿਬ ਜਦੋਂ ਉਹਨੇ ਅੰਮ੍ਰਿਤ ਛਕ ਲਿਆ ਉਹਨੂੰ ਵੀ ਕਹਿ ਦੇਣਗੇ ਭਾਈ ਤੇਰਾ ਅੱਜ ਤੋਂ ਪਿਓ ਗੁਰੂ ਗੋਬਿੰਦ ਸਿੰਘ ਹੈ ਤੇ ਤੁਹਾਨੂੰ ਵੀ ਉਹੀ ਕਿਹਾ। ਕਹਿੰਦੇ ਫਿਰ ਤੁਹਾਡੇ ਭਰਾ ਬਣ ਜਾਣਗੇ ਅੱਖ ਸੱਤ। ਸੋ ਮੈਨੂੰ ਕਹਿਣ ਲੱਗਾ ਵੀ ਜੇ ਬਾਬਾ ਅਜੀਤ ਸਿੰਘ ਆਪਣੇ ਭਰਾ ਹੈ ਤੇ ਜੇ ਉਹ ਹੁਣ ਇੱਥੇ ਚੰਡੀਗੜ੍ਹ ਇੰਜੀਨੀਅਰਿੰਗ ਕਾਲਜ ਚੋਂ ਕੀ ਪਾ ਕੇ ਜਾਣਗੇ? ਮੈਂ ਕਿਹਾ ਉਹਦੇ ਚੋਲੇ ਹੀ ਪਾ ਕੇ ਜਾਣਗੇ ਅੱਖ। ਤੇ ਮੈਨੂੰ ਕਹਿਣ ਲੱਗਾ ਫਿਰ ਜਾ ਤੂੰ ਵੀ ਜਾ ਅੱਖੋ ਸਤਨਾਮ ਸ੍ਰੀ। ਤੇ ਮੈਂ ਉਹਦੇ ਕੋਲ ਖੜੇ ਨੇ ਆਪਣਾ ਮੋਟਰਸਾਈਕਲ ਜਿਹਾ ਸਟਾਰਟ ਕੀਤਾ ਤੇ ਮੈਂ ਚੋਲਾ ਪਾ ਕੇ ਸਕੂਲ ਕਾਲਜ। ਤੇ ਕਾਲਜ ਵਿੱਚ ਜਾ ਕੇ ਜਦੋਂ ਮੈਂ ਉੱਥੇ ਮੁੰਡੇ ਕੁੜੀਆਂ ਵੱਲ ਉੱਥੋਂ ਦੇ ਮਾਹੌਲ ਵੱਲ ਵੇਖਿਆ ਤੇ ਮੈਂ ਆਪਣੇ ਮਨ ਨੂੰ ਕਿਹਾ ਸਾਰੇ ਟੁੱਟੇ ਹੋਏ ਆ ਰੱਬ ਨਾਲ ਅੱਖ ਸੱਤ, ਤੇਰੇ ਤੇ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਤੇ ਤਾਂ ਹੀ ਇਸ ਕਾਲਜ ਚੋਲਾ ਪਾ ਕੇ ਤੁਰੀ ਫਿਰਦੇ। ਇਸ ਗੱਲ ਨੇ ਮੇਰੇ ਮਨ ਨੂੰ ਇੰਨਾ ਉਤਸ਼ਾਹ ਦਿੱਤਾ ਕਿ ਮੈਂ ਰੋਜ਼ ਫਿਰ ਚੋਲਾ ਪਾ ਕੇ ਜਾਇਆ ਕਰਾਂ ਕਾਲਜ ਅੱਖ ਸੱਤ ਨਾਲ। ਸੋ ਇਸ ਲਈ ਆਪਣੇ ਮਨ ਨੂੰ ਇੱਕ ਤੁਸੀਂ ਪੋਜ਼ਿਟਿਵ ਥਾਟ ਦੇਣਾ, ਪੋਜ਼ਿਟਿਵ ਵਿਚਾਰ ਦੇਣਾ ਔਰ ਉਹਦੇ ਉੱਤੇ ਤੁਸੀਂ ਤੁਰਨਾ। ਹਰ ਇੱਕ ਬੰਦਾ ਇਹ ਸੋਚਦਾ ਵੀ ਦੁਨੀਆ ਕੀ ਕਹੂਗੀ, ਲੋਕ ਤੁਹਾਡੇ ਕੋਲ ਕਿੰਨਾ ਕੁ ਸਮਾਂ ਕਿਸੇ ਬਾਰੇ ਸੋਚਣ ਲਈ ਹੈ? ਦੱਸੋ ਕਿਸੇ ਲਈ ਸੋਚਣ ਲਈ ਸਾਡੇ ਕੋਲ ਟਾਈਮ ਹੈ? ਤੇ ਫਿਰ ਤੁਹਾਡੇ ਲਈ ਸੋਚਣ ਲਈ ਕਿਹਦੇ ਕੋਲ ਟਾਈਮ? ਆਪ ਸੱਤ ਨਾਲ ਕੋਈ ਧੀਆਂ ਪੁੱਤਰਾਂ ਤੋਂ ਦੁਖੀ, ਕੋਈ ਸਰੀਰ ਕਰਕੇ ਦੁਖੀ ਹੈ, ਕਿਸੇ ਦੇ ਹੋਰ ਹੀ ਪਰਿਵਾਰ ਦੇ ਕੋਈ ਬਿਜ਼ਨਸ ਕਰਕੇ ਦੁਖੀ ਹੈ, ਤੁਹਾਡੇ ਬਾਰੇ ਸੋਚੂਗਾ ਕੌਣ? ਕਿਸ ਟਾਈਮ ਸੋਚੂਗਾ? ਟਾਈਮ ਹੀ ਹੈ ਨਹੀਂ ਕਿਸੇ ਕੋਲ। ਤੇ ਆਪਾਂ ਐਂ ਹੀ ਸੋਚਦੇ ਰਹਿੰਦੇ ਵੀ ਇੱਥੋਂ ਐਂ ਜੇ ਕਰਦੇ, ਇੱਥੋਂ ਐਂ ਜੇ ਕਰਦੇ, ਲੋਕ ਕਹਿਣਗੇ ਯੂ ਆਰ ਸੋ ਹੈਂਡਸਮ ਅੱਖੋ, ਤੁਸੀਂ ਬੜੇ ਸੋਹਣੇ ਲੱਗ ਰਹੇ। ਇਹ ਦੁਨੀਆ ਕੋਲ ਟਾਈਮ ਹੈ ਨਹੀਂ ਤੁਹਾਡੇ ਬਾਰੇ ਸੋਚਣ ਦੀ ਅੱਖ। ਤੇ ਮਹਾਰਾਜ ਕਹਿੰਦੇ ਵੀ ਇਹ ਦੁਨੀਆ ਨੂੰ ਸੋਹਣੇ ਲੱਗਣ ਵਾਸਤੇ ਹੀ ਬੰਦਾ ਧਰਮ ਛੱਡ ਦਿੰਦਾ ਅੱਖ ਸੱਤ ਨਾਲ। ਦੁਨੀਆ ਸਾਡੀ ਮਹਿਮਾ ਕਰੇ ਤਾਂ ਭਗਤ ਕਬੀਰ ਸਿੰਘ ਕਬੀਰ ਸਾਹਿਬ ਜੀ ਦਾ ਬਚਨ ਹੈ, ਕਬੀਰ ਦੀਨ ਗਵਾਇਆ ਦੁਨੀਸੋ। ਬੰਦਾ ਦੁਨੀਆ ਦੇ ਪਿੱਛੇ ਲੱਗ ਕੇ ਧਰਮ ਛੱਡ ਦਿੰਦਾ ਅੱਖ। ਤੇ ਮਹਾਰਾਜ ਕਹਿੰਦੇ ਦੁਨੀਆ ਚਾਲੀ ਸਾਥ। ਹੁਣ ਅੱਜ ਮੈਂ ਇੱਕ ਆਖਰੀ ਵਾਰ ਮਾਫ਼ੀ ਮੰਗ ਕੇ ਇੱਕ ਗੱਲ ਬੋਲਣਾ ਅੱਖ ਹੋਏਗੀ ਕਿ ਅੱਜ ਤੋਂ 15-20 ਸਾਲ ਪਹਿਲਾਂ ਆਪਣੀਆਂ ਬੀਬੀਆਂ ਭੈਣਾਂ ਕੁਛ ਅਵੱਗਿਆ ਕਰਦੀਆਂ ਸੀ, ਆਈਬ੍ਰੋ ਕੱਟਦੀਆਂ ਸੀ ਅੱਖ ਹੋਏ, ਬਣਾਉਣੀਆਂ ਘਰ 'ਚ ਰੋਟੀਆਂ ਤੇ ਉਂਜੀ ਜਾ ਕੇ ਉੱਥੇ ਖਚਾਈ ਜਾਣਗੀਆਂ ਅੱਖ ਸੱਤ। ਕੀ ਰੱਖਿਆ ਇਹਨਾਂ ਕੰਮਾਂ 'ਚ ਅੱਖ ਹੋਏ? ਉਹ ਗੁਰੂ ਨੂੰ ਸੋਹਣੇ ਲੱਗ ਜਾਈਏ, ਗੁਰੂ ਦੀ ਖੁਸ਼ੀ ਹੋਣੀ ਚਾਹੀਦੀ ਹੈ ਤੇ ਆਪਾਂ ਗੁਰੂ ਦੀ ਖੁਸ਼ੀ ਬਾਰੇ ਨਹੀਂ ਸੋਚਦੇ ਅੱਖ ਸੱਤ। ਦੁਨੀਆਂ ਨੂੰ ਤਿੱਖੀ ਜੀ ਤਾਰ ਵਿਖਾਉਣ ਲਈ ਧਰਮ ਛੱਡਤਾ ਨਾ ਅੱਖ ਵਾਹਿਗੁਰੂ। ਤੇ ਸਤਿਗੁਰੂ ਜੀ ਬਾਣੀ 'ਚ ਕਹਿੰਦੇ ਕਬੀਰ ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ। ਜਦੋਂ ਧਰਮ ਰਾਜ ਦੀ ਦਰਗਾਹ 'ਚ ਜੂਤ ਫਿਰਨਗੇ ਵੀ ਆ ਕੇਸ ਕਿਉਂ ਕੱਟੇ, ਆ ਕਿਉਂ ਕੀਤਾ ਬਈ, ਉਦੋਂ ਕੀ ਦੁਨੀਆਂ ਕਹਿਣ ਆਊਗੀ ਵੀ ਉਹ ਕੋਈ ਨੀ ਮਹਾਰਾਜ ਛੱਡ ਦੋ, ਸਾਨੂੰ ਸੋਹਣਾ ਲੱਗਦਾ ਸੀ ਇਹਨੇ ਤਾਂ ਕਰ ਲਿਆ, ਕੋਈ ਫੜੂ ਉੱਥੇ ਸਾਡੀ ਮਾਂ। ਕਬੀਰ ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ। ਅਗਲਾ ਬਚਨ ਹੈ ਕਹਿੰਦੇ ਪਾਈ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ, ਕਹਿੰਦੇ ਮੂਰਖਾ ਆਪਣੇ ਹੱਥੀਂ ਆਪ ਹੀ ਪੈਰ ਤੇ ਕੁਹਾੜਾ ਮਾਰ ਲਿਆ ਅੱਖ ਸੱਤ। ਇਸ ਲਈ ਮੈਂ ਇਹ ਬੇਨਤੀ ਕਰਦਾ ਹੁੰਦਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਵਰਗਾ ਸਤਿਗੁਰੂ ਲੱਭਣਾ ਨਹੀਂ ਅੱਖ ਵਾਹਿਗੁਰੂ। ਉਹ ਹੁਣ ਵੀ ਨਹੀਂ ਕੀਤੀ ਜਿੱਦਣ ਮਹਾਰਾਜ ਸਾਹਿਬ ਜੀ ਕੁਮੈਤ ਰੰਗ ਦੇ ਘੋੜੇ ਤੇ ਸਵਾਰ ਹੋ ਗਏ ਨਾ, ਤੇ ਪਾਤਸ਼ਾਹ ਨੇ ਭਾਈ ਦਇਆ ਸਿੰਘ ਨੂੰ ਆਖਿਆ ਦਇਆ ਸਿੰਘ ਜੀ ਸਾਡੀ ਚਿਖਾ ਸਜਾ ਦਿਓ ਅੱਖ ਹੋਏ। ਉਹ ਸਮੇਂ ਭਾਈ ਦਇਆ ਸਿੰਘ ਜਿਹੜੇ ਕਿ 1699 ਤੋਂ ਬਾਅਦ ਇੱਕ ਛਿਣ ਵੀ ਮਹਾਰਾਜ ਤੋਲੇ ਨਾ ਰਹੇ ਅੱਖ ਹੋਏ, ਅਨੰਦਪੁਰ ਸਾਹਿਬ ਛੱਡਿਆ ਨਾਲ ਨਾਲ ਤੁਰ ਰਹੇ ਨੇ ਸਰਸਾ ਦੇ ਕੰਢੇ ਤੇ। ਤੁਸੀਂ ਸੁਣਿਆ ਭਾਈ ਦਇਆ ਸਿੰਘ ਨੂੰ ਆਵਾਜ਼ ਮਾਰ ਕੇ ਪਾਤਸ਼ਾਹ ਨੇ ਕਿਹਾ ਲਿਆ ਦਇਆ ਸਿੰਘ ਸਾਡੇ ਸਾਜ ਲੈ ਕੇ ਅੱਖ ਹੋਏ। ਜੇ ਚਮਕੌਰ ਦੀ ਗੜੀ ਛੱਡਣੀ ਹੈ ਤੇ ਮਹਾਰਾਜ ਨੇ ਕਿਹਾ ਦਇਆ ਸਿੰਘ ਫਿਰ ਸਾਡੇ ਨਾਲ ਚੱਲ ਅੱਖ ਸੱਤ। ਇੱਕ ਦਿਨ ਭਾਈ ਦਇਆ ਸਿੰਘ ਜੀ ਚਾਦਰ ਲੈ ਕੇ ਪੈ ਗਏ ਗੋਦਾਵਰੀ ਦੇ ਕੰਢੇ ਤੇ। ਮਹਾਰਾਜ ਕਹਿੰਦੇ ਵੀ ਕੀ ਹੋਇਆ? ਸਿੱਖ ਕਹਿਣ ਲੱਗੇ ਭਾਈ ਦਇਆ ਸਿੰਘ ਜੀ ਕਹਿੰਦੇ ਨੇ ਅਸੀਂ ਹੁਣ ਸੱਚਖੰਡ ਚਲੇ ਜਾਣਾ ਅੱਖ ਸੱਤ ਨਾਲ। ਤੇ ਮਹਾਰਾਜ ਨੇ ਕਿਹਾ ਦਇਆ ਸਿੰਘ ਅਜੇ ਸਮਾਂ ਨਹੀਂ ਆਇਆ ਅੱਖ ਵਾਹਿਗੁਰੂ।
ਮੇਰੇ ਹੁੰਦਿਆਂ ਤੂੰ ਨਹੀਂ ਜਾ ਸਕਦਾ ਤੇ ਵਾਪਸ ਮੋੜ ਲਿਆ ਸਤਨਾਮ। ਭਾਈ ਦਇਆ ਸਿੰਘ ਨਾਲ ਮਹਾਰਾਜ ਬੜੀਆਂ ਨਿੱਕੀਆਂ ਨਿੱਕੇ ਬਚਨ ਕਰਦੇ। ਇੱਕ ਦਿਨ ਜਦੋਂ ਹਜ਼ੂਰ ਸਾਹਿਬ ਬੈਠੇ ਆ ਨਾ ਤੇ ਪੁੱਛਦੇ ਆ, ਕਹਿਣ ਲੱਗੇ ਦਇਆ ਸਿੰਘ ਬੜੀ ਠੰਡੀ ਹਵਾ ਚੱਲ ਰਹੀ, ਦੱਸ ਜੀ ਕਿੱਥੋਂ ਆਉਂਦੀ ਆ ਪਿਆ। ਕਿਸੇ ਨੇ ਕਿਹਾ ਪੂਰਾ ਹੈ, ਕਿਸੇ ਨੇ ਕਿਹਾ ਜੀ ਗੋਦਾਵਰੀ ਵੱਲੋਂ ਛੂ ਕੇ ਆ ਰਹੀ ਹੈ। ਤੇ ਭਾਈ ਦਇਆ ਸਿੰਘ ਮਹਾਰਾਜ ਵੱਲ ਵੇਖ ਰਹੇ ਨੇ ਵੀ ਨਹੀਂ, ਮਹਾਰਾਜ ਨੂੰ ਜਿਹੜਾ ਮਹਾਰਾਜ ਦੇ ਅੰਦਰ ਜਿਹੜਾ ਜਵਾਬ ਹੈ ਨਾ ਉਹ ਨਹੀਂ ਮਿਲਿਆ, ਜੋ ਮਹਾਰਾਜ ਸੁਣਨਾ ਚਾਹੁੰਦੇ ਉਹ ਨਹੀਂ। ਤੇ ਕਹਿਣ ਲੱਗੇ ਭਾਈ ਦਇਆ ਸਿੰਘ ਨੇ, ਮਹਾਰਾਜ ਤੁਸੀਂ ਦੱਸੋ। ਤੇ ਸਤਿਗੁਰੂ ਜੀ ਕਹਿਣ ਲੱਗੇ, ਇਹ ਹਵਾ ਤਾਂ ਅਨੰਦਪੁਰ ਸਾਹਿਬ ਤੋਂ ਆ ਰਹੀ ਹੈ ਸਤਨਾਮ। ਇਹ ਜਿਹੜੀ ਠੰਡੀ ਮਿੱਠੀ ਹਵਾ ਹੈ ਨਾ, ਇਹ ਅਨੰਦਪੁਰ ਸਾਹਿਬ ਤੋਂ ਨਹੀਂ ਹੈ। ਇੱਕ ਕੰਨ ਪਟਾ ਜੋਗੀ ਕਹਿੰਦਾ ਸੀ, ਕਹਿੰਦਾ ਹੋਏ ਸਿੱਖੋ, ਅਨੰਦਪੁਰ ਸਾਹਿਬ ਨਾਲ ਤੁਹਾਡੇ ਸਤਿਗੁਰੂ ਨੂੰ ਇੰਨਾ ਕੁ ਪਿਆਰ ਹੈ, ਤੁਹਾਡੇ ਚੋਂ ਜੇ ਕੋਈ ਅਨੰਦਪੁਰ ਸਾਹਿਬ ਆ ਕੇ ਸਾਹ ਵੀ ਲੈ ਜਾਵੇ ਨਾ ਤੇ ਉਹ ਵੀ ਜਨਮ ਮਰਨ ਤੋਂ ਰਹਿਤ ਹੋ ਜਾਂਦਾ। ਕੋਈ ਇੱਕ ਜੋਗੀ ਕਹਿੰਦਾ ਕੋ ਸਤਨਾਮ। ਤੇ ਸਤ ਸੰਗਤ ਜੀ, ਉਹ ਸਮੇਂ ਭਾਈ ਦਇਆ ਸਿੰਘ ਜੀ ਦੀ ਕੀ ਬੀਤੀ ਹੋਏਗੀ ਜਦੋਂ ਪਾਤਸ਼ਾਹ ਨੇ ਕਿਹਾ ਚਿਖਾ ਸਜਾ ਦਿਓ ਆਖੋ ਸਤਨਾਮ। ਤਾਂ ਸਤ ਸੰਗਤ ਜੀ, ਪਾਤਸ਼ਾਹ ਨੇ ਜਦੋਂ ਦੀਵਾਨ ਲਗਾਇਆ, ਕਹਿੰਦੇ ਤਿੰਨ ਦਿਨ ਉਹ ਦੀਵਾਨ ਚੱਲਦਾ ਰਿਹਾ। ਤਿੰਨ ਦਿਨ ਮਹਾਰਾਜ ਆਪਣੇ ਖਾਲਸੇ ਨੂੰ ਰਹਿਤਾਂ ਬਹਿਤਾਂ ਸਮਝਾਉਂਦੇ ਰਹੇ, ਜਿਹੜੇ ਮਹਾਰਾਜ ਦੇ 52 ਬਚਨ ਨੇ ਆਖੇ ਸਤਨਾਮ। ਅਖੀਰੀ ਉਹ 52 ਬਚਨ ਮਹਾਰਾਜ ਨੇ 3 ਦਿਨਾਂ ਵਿੱਚ ਕੀਤੇ ਸੀ, ਵਿਸਥਾਰ ਦੇ ਵਿੱਚ ਸਮਝਾਈ ਇਕੱਲੀ ਇਕੱਲੀ ਗੱਲ ਆਪਣੇ ਖਾਲਸੇ ਨੂੰ। ਤੇ ਸਤ ਸੰਗਤ ਜੀ, ਹੁਣ ਜਦੋਂ ਮਹਾਰਾਜ ਦਾ ਸਮਾਂ ਆਇਆ, ਰਾਤ ਦਾ ਅੰਮ੍ਰਿਤ ਵੇਲਾ ਹੋ ਗਿਆ, ਦੀਵਾਨ ਚੱਲ ਰਿਹਾ, ਪਾਤਸ਼ਾਹ ਉੱਠੇ ਨੇ, ਕਮਹਿਤ ਰੰਗ ਦੇ ਘੋੜੇ ਤੇ ਸਵਾਰ ਹੋਏ, ਤੇ ਸਤਿਗੁਰੂ ਨੇ ਬਚਨ ਕੀਤਾ ਸੀ ਸਾਡੇ ਮਗਰ ਨਾ ਕੋਈ ਆਇਆ, ਕੋਈ ਆਲੇ ਦੁਆਲੇ ਉਹ ਕਨਾਤ ਲਾ ਕੇ ਕਵਰ ਕਰ ਦਿੱਤਾ ਸੀ, ਕੋਈ ਵੀ ਅੰਦਰ ਨਾ ਆਏ, ਕੋਈ ਵੀ ਸਾਡੀ ਚਿਖਾ ਨੂੰ ਨਾ ਫਰੋਲੇ, ਕੋਈ ਵੀ ਸਾਡੀ ਚਿਖਾ ਨੂੰ ਨਾ ਫਰੋਲੇ। ਤੇ ਸੰਗਤ ਜੀ, ਹੁਣ ਮਹਾਰਾਜ ਜਦੋਂ ਅੰਦਰ ਚਲੇ ਗਏ ਨਾ, ਤਾਂ ਫਿਰ ਇਹ ਨਾਮ ਜਪ ਕੇ ਇੱਕ ਅਵਸਥਾ ਆਉਂਦੀ ਹੈ, ਜਿਵੇਂ ਮੈਂ ਬਾਬਾ ਮਹਿਮੇ ਸ਼ਾਹ ਜੀ ਦਾ ਇਤਿਹਾਸ ਤੁਹਾਨੂੰ ਸੁਣਾਇਆ ਹੀ ਸੀ, ਆਖੋ ਰਹੀ ਵੀ ਉਹ ਜਦੋਂ ਉਹਨਾਂ ਦਾ ਸਮਾਂ ਆਇਆ ਤਾਂ ਇਉਂ ਆਪ ਹੀ ਜਦੋਂ ਲੇਟ ਗਏ ਤਾਂ ਨਾਭੀ ਦੇ ਵਿੱਚੋਂ ਫਿਰ ਜਿਹੜੀ ਅਗਨੀ ਹੈ ਉਹ ਪ੍ਰਚੰਡ ਹੁੰਦੀ, ਆਖੋ ਰਹੀ ਆਪਣੇ ਆਪ ਹੀ। ਤਾਂ ਮਹਾਰਾਜ ਸਾਹਿਬ ਵੀ ਅੰਦਰ ਜਾ ਜਦੋਂ ਚਲੇ ਗਏ ਤਾਂ ਦੁਧੀਆਂ ਰੰਗ ਦੀ ਜਿਹੜੀ ਅਗਨ ਸੀ ਉਹ ਪੈਦਾ ਹੋਈ, ਆਖੋ ਸਤਨਾਮ। ਜਦੋਂ ਤੂੰ ਆ ਉੱਠਣਾ ਸ਼ੁਰੂ ਹੋਇਆ, ਕਸਤੂਰੀ ਔਰ ਚੰਦਨ ਦੀ ਖੁਸ਼ਬੂ ਜਿਹੜੀ ਉਹ ਫੈਲਣ ਲੱਗ ਗਈ, ਆਖੋ ਸਤਨਾਮ। ਤਾਂ ਸੰਗਤ ਜੀ ਕਹਿੰਦੇ ਵੀ ਜਿਵੇਂ ਜਿਵੇਂ ਲਾਟਾਂ ਉੱਠਦੀਆਂ ਨੇ ਉਵੇਂ ਉਵੇਂ ਭਾਈ ਦਇਆ ਸਿੰਘ ਤੇ ਸਾਰੀ ਸੰਗਤ ਦਾ ਬਹੁਤ ਬੁਰਾ ਹਾਲ ਹੈ ਤੇ ਬੜੇ ਵੈਰਾਗ ਵਿੱਚ ਨੇ, ਆਖੋ ਸਤਨਾਮ। ਤਾਂ ਸਾਧ ਸੰਗਤ ਜੀ, ਹੁਣ ਜਦੋਂ ਅੰਮ੍ਰਿਤ ਵੇਲਾ ਹੋਇਆ ਤੇ ਇੱਕ ਸਾਧੂ ਆਇਆ, ਅੰਮ੍ਰਿਤ ਵੇਲੇ ਇੱਕ ਤੇ ਉਹ ਸਾਧੂ ਆ ਕੇ ਕਹਿਣ ਲੱਗਾ, ਭਾਈ ਦਇਆ ਸਿੰਘ ਜੀ ਮੈਨੂੰ ਹੁਣੇ ਸਤਿਗੁਰੂ ਦੇ ਦਰਸ਼ਨ ਹੋਏ ਨੇ। ਤਾਂ ਸੰਗਤ ਕਹਿਣ ਲੱਗੀ, ਨੈਣਾ ਵਿੱਚੋਂ ਨੀਰ ਚੱਲ ਰਿਹਾ ਬੋਲ ਨਹੀਂ ਹੁੰਦਾ ਵੀ ਸਤਿਗੁਰੂ ਜੀ ਤਾਂ ਹੁਣੇ ਆ ਅੰਮ੍ਰਿਤ ਵੇਲੇ ਅੱਜ ਭਾਣਾ ਵਰਤਾ ਗਿਆ। ਮਹਾਰਾਜ ਤੇ ਸੱਚਖੰਡ ਨੂੰ ਚਲੇ ਗਏ। ਤਾਂ ਸਾਧੂ ਕਹਿਣ ਲੱਗਾ ਵੀ ਨਹੀਂ ਨਹੀਂ, ਮਹਾਰਾਜ ਮੇਰੇ ਕੋਲ ਆਏ ਸੀ, ਸਤਿਗੁਰੂ ਕਮੈਤ ਰੰਗ ਦੇ ਘੋੜੇ ਤੇ ਸਵਾਰ ਸੀ। ਤਾਂ ਜਦੋਂ ਇਹ ਬਚਨ ਆਇਆ ਨਾ ਵੀ ਮਹਾਰਾਜ ਕਮੈਤ ਰੰਗ ਦੇ ਘੋੜੇ ਤੇ ਸਨ, ਤਾਂ ਫਿਰ ਸੰਗਤ ਨੇ ਧਿਆਨ ਦਿੱਤਾ ਵੀ ਵਾਕਈ ਜਦੋਂ ਮਹਾਰਾਜ ਕਨਾਤ ਵਿੱਚ ਅੰਦਰ ਗਏ ਨੇ ਤਾਂ ਘੋੜੇ ਦੇ ਸਮੇਤ ਗਏ ਨੇ। ਆਖੋ ਤਾਂ ਕਹਿਣ ਲੱਗੇ ਵੀ ਕੀ ਆਖਿਆ ਮਹਾਰਾਜ ਨੇ? ਤਾਂ ਸਾਧੂ ਕਹਿਣ ਲੱਗਾ ਕਿ ਮਹਾਰਾਜ ਸੁਨੇਹਾ ਦੇ ਕੇ ਗਏ ਨੇ ਵੀ ਜਾਓ ਮੇਰੇ ਖਾਲਸੇ ਨੂੰ ਜਾ ਕੇ ਸੁਨੇਹਾ ਦੇ ਦਿਓ। ਆਖੋ ਸਤਨਾਮ। ਉਹ ਵਿਰਲਾਪ ਦੇ ਵਿੱਚ ਹੈ, ਵੈਰਾਗ ਦੇ ਵਿੱਚ ਹੈ। ਤਾਂ ਸੁਨੇਹਾ ਕੀ ਹੈ? ਭਾਈ ਦਇਆ ਸਿੰਘ ਨੇ ਝੋਲੀ ਐ ਕੀਤੀ ਹੈ, ਮੇਰੇ ਮਾਲਕ ਦਾ ਸੁਨੇਹਾ ਝੋਲੀ ਚ ਪਾ ਕੇ ਸਤਨਾਮ। ਕਹਿਣ ਲੱਗੇ ਸੁਨੇਹਾ ਇਹ ਹੈ, ਪਾਤਸ਼ਾਹ ਕਹਿ ਕੇ ਗਏ ਨੇ ਸਿੱਖੋ ਮੈਂ ਕਿਤੇ ਨਹੀਂ ਗਿਆ, ਜਦੋਂ ਨਿਤਨੇਮ ਕਰੋਗੇ, ਬਾਣੀ ਪੜੋਗੇ, ਮੈਨੂੰ ਯਾਦ ਕਰੋਗੇ, ਮੈਂ ਤੇ ਤੁਹਾਡੇ ਕੋਲ ਹੀ ਆਖੋ ਸਤਨਾਮ।
अपने च हिम्मत होनी चाहीदी है भी आपां उहदे दर्शनां वास्ते बाणी पढ़नी है, चौंकड़ी मारनी है। अखो वाहिगुरु, अखो सतनाम श्री अपने विच तांग होनी चाहीदी है भी आपां उहदे प्यार च चौंकड़ी मारनी है। ਇਹ ਹੋ ਨਹੀਂ ਸਕਦਾ ਕਿ ਮਹਾਰਾਜ ਦਰਸ਼ਨ ਨਾ ਦੇਣ ਸਤਨਾਮ। ਤਾਂ ਸੰਗਤ ਜੀ ਇਹ ਬਚਨ ਸੁਣ ਕੇ ਧੀਰਜ ਆਇਆ ਮਨ ਵਿੱਚ, ਹੁਣ ਮਹਾਰਾਜ ਦਾ ਬਚਨ ਸੀ ਵੀ ਕਿਸੇ ਨੇ ਸਾਡਾ ਅੰਗੀਠਾ ਨਹੀਂ ਖੋਲਣਾ। ਫਿਰ ਵੀ ਸੰਗਤ ਨੇ ਅਰਦਾਸ ਕੀਤੀ, ਸਤਿਗੁਰੂ ਜੀ ਬੇਸ਼ੱਕ ਤੁਹਾਡਾ ਬਚਨ ਹੈ, ਬਰਖਿਮਾ ਕਰਿਓ, ਅਸੀਂ ਤੁਹਾਡਾ ਅੰਗੀਠਾ ਜ਼ਰੂਰ ਖੋਲਣਾ। ਕੋਈ ਕਹਿੰਦੇ ਅਰਦਾਸਾ ਸੋਧ ਕੇ ਜਦੋਂ ਅੰਗੀਠਾ ਖੋਲਿਆ ਉਹਦੇ ਚੋਂ ਕੀ ਨਿਕਲਿਆ ਦੱਸੋ? ਕੇਵਲ ਇਹਦਾ ਕੀ ਮਤਲਬ ਸੀ? ਉਹ ਮੇਰੇ ਸਿੱਖੋ, ਇਹਨੂੰ ਨਾ ਛੱਡਿਓ, ਮੈਂ ਤੁਹਾਡੇ ਕੋਲ ਹੀ ਹਾਂ। ਸਤਨਾਮ ਕੀ ਸੀ? ਇਹਨੂੰ ਨਾ ਛੱਡਿਓ, ਮੈਂ ਤੁਹਾਡੇ ਕੋਲ ਹੀ ਹਾਂ। ਅੰਗੀਠਾ ਬੋਲਿਆ ਤੇ ਇੱਕ ਸ੍ਰੀ ਸਾਹਿਬ ਸੀ ਆਖੇ ਸਤਨਾਮ। ਤੇ ਸਿੱਖਾਂ ਨੇ ਫਿਰ ਇਹ ਸਿਧਾਂਤ ਸਮਝ ਲਿਆ ਕਿ ਪਾਤਸ਼ਾਹ ਬਾਣੀ ਚ ਵੀ ਕਹਿ ਕੇ ਗਏ ਹੈ, ਕਿਰਪਾਨ ਪਾਨ ਧਾਰੀਅਨ ਕੋਟ ਪਾਪ ਟਾਰੀਅਨ। ਦਸਮ ਗ੍ਰੰਥ ਸਾਹਿਬ ਦੇ ਵਿੱਚ ਹੈ, ਕਹਿੰਦੇ ਸਿੱਖਾ ਆ ਸ੍ਰੀ ਸਾਹਿਬ ਸਜਾ ਕੇ ਰੱਖੀ, ਤੇਰੇ ਕਰੋੜਾਂ ਪਾਪ ਜਿਹੜੇ ਹੈ ਇਹਦੇ ਨਾਲ ਹੀ ਲੈ ਜਾਣਗੇ। ਆਖੋ ਸਤਨਾਮ, ਇਹਦਾ ਅਰਥ ਹੈ ਆਖੋ ਵਾਹਿਗੁਰੂ। ਸੋ ਜੀ ਜੰਤ ਸਭ ਤੋਂ ਉਪਾਏ, ਜੀ ਜੰਤ ਆਪਾਂ ਸਾਰੇ ਉਹਨੇ ਪੈਦਾ ਕੀਤੇ, ਪਰ ਉਹ ਭਾਗਾਂ ਵਾਲੀਆਂ ਰੂਹਾਂ ਹੁੰਦੀਆਂ ਨੇ। ਇੱਕ ਵੇਖ ਪਰਸਨ ਆਇਆ ਜਿਨ੍ਹਾਂ ਦੇ ਮਨ ਵਿੱਚ ਉਹਦੇ ਪਰਉਪਕਾਰਾਂ ਪ੍ਰਤੀ ਪਿਆਰ ਹੁੰਦਾ ਤੇ ਆ ਕੇ ਕਹਿ ਦਿੰਦੇ ਨੇ ਪਾਤਸ਼ਾਹ ਆਪਣੇ ਬਣਾ ਲਓ। ਆਖੋ ਵਾਹਿਗੁਰੂ। ਤੇ ਮਹਾਰਾਜ ਕਹਿੰਦੇ ਹੈ, ਲਭ ਲੋਭ ਅਹੰਕਾਰ ਚੁੱਕਾ ਆਖੋ ਵਾਹਿਗੁਰੂ। ਲਭ ਲੋਭ ਅਹੰਕਾਰ। ਇੱਕ ਬੱਚਾ ਪਰਸੋਂ ਚੌਥੇ ਮੈਨੂੰ ਕਹਿਣ ਲੱਗਾ ਸੀ, ਮੈਂ ਬੜਾ ਅੰਦਰੋਂ ਟੁੱਟ ਚੁੱਕਿਆ, ਮੇਰੀ ਕਿਤੇ ਸੈਟਿੰਗ ਨਹੀਂ ਹੋ ਰਹੀ। ਆਖੋ ਤੇ ਮੈਂ ਕਿਹਾ ਕਿਹਦੇ ਨਾਲ ਟੁੱਟ ਚੁੱਕੀ? ਗੁਰੂ ਗੁਰੂ। ਮੈਂ ਕਿਹਾ ਗੁਰੂ ਨੇ ਤੈਨੂੰ ਕਿਹਾ ਸੀ ਤੂੰ ਅੰਮ੍ਰਿਤ ਛਕ ਲਾ, ਸਵੇਰੇ ਜਦੋਂ ਉੱਠੇਗਾ ਤੇਰੇ ਸਿਰਹਾਣੇ ਨੋਟਾਂ ਦੀ ਬੋਰੀ ਪਈ ਹੋਈ। ਗੁਰੂ ਨੇ ਤੈਨੂੰ ਕਿਹਾ ਸੀ ਵੀ ਜਿੱਦਣ ਤੂੰ ਅੰਮ੍ਰਿਤ ਛਕ ਲਿਆ ਉਦਣ ਹੀ ਸਰਕਾਰੀ ਨੌਕਰੀ ਤੇਰੀ ਪੱਕੀ। ਆਖੋ ਆਏ, ਮੈਂ ਇਹਨਾਂ ਨੂੰ ਵੀ ਬਿਠਾ ਕੇ ਕਿਹਾ ਸੀ। ਮੈਂ ਕਿਹਾ ਬਿਲਕੁਲ ਨਾ ਸੋਚਿਓ ਇਹੋ ਜਿਹਾ ਕੁਛ ਹੋਊ ਜ਼ਿੰਦਗੀ ਚ। ਆਖੋ ਸਤਨਾਮ। ਹਾਂ, ਉਹ ਮਿਹਰ ਕਰਨ ਤੇ ਆਏ ਤੂੰ ਕੀ ਨਹੀਂ ਕਰ ਸਕਦਾ, ਪਰ ਤੁਹਾਡੇ ਮਨ ਦੀ ਅਵਸਥਾ ਇਹ ਨਹੀਂ ਹੋਣੀ ਚਾਹੀਦੀ। ਆਖੋ ਸਤਨਾਮ। ਮਹਾਰਾਜ ਨੇ ਇਹੀ ਬਾਣੀ ਚ ਆਖਿਆ, ਲਭ ਲੋਭ ਅਹੰਕਾਰ ਚੁੱਕਾ। ਲਭ ਜੀਵ ਦੇ ਸਵਾਦ। ਆਖੋ ਸਤਨਾਮ। ਲੋਭ ਜਿਹੜੇ ਹੈ ਪਦਾਰਥਵਾਦੀ ਸਵਾਦ। ਮਹਾਰਾਜ ਕਹਿੰਦੇ ਇਹਨਾਂ ਨੂੰ ਛੱਡੋ, ਚੁੱਕਾ। ਜਦੋਂ ਇਹ ਕਹਿੰਦੇ ਖਤਮ ਹੋ ਗਏ, ਸਤਿਗੁਰੂ ਭਲਾ ਪਾਇਆ, ਉਦੋਂ ਕਹਿੰਦੇ ਆ ਸਤਿਗੁਰੂ ਚੰਗਾ ਲੱਗਣ ਲੱਗ ਜਾਂਦਾ। ਆਖੋ ਸਤਨਾਮ। ਫਿਰ ਬੇਨਤੀ ਕਰੀ, ਉਹ ਮਹਾਰਾਜ ਕਿਰਪਾ ਕਰਨ ਤੇ ਆਏ, ਤੁਸੀਂ ਉਹਦਾ ਉਲਟ ਆਸਰਾ ਲੈ ਕੇ ਚੱਲੋ ਨਾ, ਤਾਂ ਬਾਣੀ ਚਾਹੁੰਦਾ ਗੁਰਪੂਰਾ ਜਿਨ ਸਿਮਰਿਆ ਸਹੀ ਪਏ ਨਿਹਾਲ, ਤੇ ਨਾਨਕ ਨਾਮ ਰੱਦ ਨਾ ਕਾਰਜ ਆਵੇ ਰਾਸ। ਤੁਸੀਂ ਜਿਹੜਾ ਮਰਜ਼ੀ ਕਾਰਜ ਹੱਥ ਪਾ ਲਓ, ਉਹਦਾ ਉਲਟ ਆਸਰਾ ਲੈ ਕੇ ਗੁਰੂ ਤੁਹਾਡੀ ਪਿੱਠ ਨਹੀਂ ਲੱਗਣ ਦਊਗਾ। ਆਖੋ ਵਾਹਿਗੁਰੂ, ਪੱਕੀ ਗੱਲ। ਪਰ ਜੇ ਹੁਣ ਮੈਂ ਸੋਚ ਹੀ ਇਹ ਲਵਾਂ ਵੀ ਮਹਾਰਾਜ ਮੈਂ ਕੀਰਤਨ ਕਰਨ ਲੱਗ ਗਿਆ ਵੀ ਲੈ ਹੁਣ ਤੂੰ ਆ ਫਲਾਣੇ ਬਾਬੇ ਕੋਲ ਤਾਂ ਮਰਸੀਜ਼ ਗੱਡੀ ਹੈ ਤੇ ਮੈਨੂੰ ਫਲਾਣੀ ਲੈ ਦੀ। ਆਖੋ ਵਾਹਿਗੁਰੂ, ਇਹਨਾਂ ਗੱਲਾਂ ਦਾ ਵਾਹ ਵਾਸਤਾ ਨਹੀਂ ਹੈ ਗੁਰੂ ਨਾਲ। ਆਖੋ ਸਤਨਾਮ। ਇਹ ਤਾਂ ਫੋਕਟ ਤੇ ਫਟੀਚਰ ਗੱਲਾਂ ਨੇ। ਆਖੋ ਸਤਨਾਮ। ਇੱਕੋ ਹੀ ਚੀਜ਼ ਮੰਗਿਓ ਜ਼ਿੰਦਗੀ ਦੇ ਵਿੱਚ, ਲੱਖਾਂ ਕਰੋੜਾਂ ਨਾ ਮੰਗਿਓ, ਇਹ ਮੰਗਿਓ ਮਹਾਰਾਜ ਬਿਮਾਰੀ ਬਮੂਰੀ ਤੋਂ ਬਚਾ ਕੇ ਰੱਖੀ ਤੇ ਜ਼ਿੰਦਗੀ 'ਚ ਕਿਸੇ ਦੇ ਅੱਗੇ ਹੱਥ ਨਾ ਕਰਨਾ ਪਏ, ਬਸ ਇੰਨੀ ਕਿਰਪਾ ਰੱਖੀ, ਪ੍ਰਸ਼ਾਦਾ ਮਿਲਦਾ ਰਹੇ, ਚੜ੍ਹਦੀ ਕਲਾ ਹੋਰ ਕੀ ਚਾਹੀਦਾ। ਆਖੋ ਬੈਂਕ ਭਰੀ ਚੱਲੋ, ਕੀ ਕਰਾਂਗੇ, ਚਲੋ ਜੋੜ ਕੇ ਰੱਖੋ ਭਾਈ, ਮਾੜਾ ਟਾਈਮ ਆਊਗਾ ਉਦੋਂ ਵਰਤ। ਤੁਸੀਂ ਅਰਦਾਸ ਕਰੋ ਮਾੜਾ ਟਾਈਮ ਆਏ ਹੀ ਨਾ। ਇੱਕ ਤੇ ਮੈਂ ਅੱਜ ਹੋਰ ਸੋਚਦਾ ਪਿਆ ਸੀ, ਗੁਰਦੁਆਰਾ ਬਣਾਉਣ ਲੱਗੇ ਵੀ ਸਾਡੀ ਸੋਚ ਪਤਾ ਨਹੀਂ ਕਿੱਥੇ ਜਾਂਦੀ ਹੈ। ਜਦੋਂ ਗੁਰਦੁਆਰੇ ਦੀ ਨੀਂਹ ਰੱਖਣੀ ਹੁੰਦੀ ਪਿੰਡਾਂ 'ਚ, ਐਂ ਸੋਚਦਾ ਕੋਈ ਵੀ ਬਈ ਇੰਨਾ ਐਵੇਂ ਗੁਰਦੁਆਰਾ ਬਣਾਓ, ਇੱਥੇ ਪ੍ਰਚਾਰ ਹੋਇਆ ਕਰੇਗਾ, ਇੱਥੇ ਆਪਾਂ ਸਿੱਖੀ ਦੀਆਂ ਗੱਲਾਂ ਕਰਾਂਗੇ, ਸੋਚਦਾ ਕੋਈ ਵੱਡਾ ਬਣਾ ਲਓ, ਜਦੋਂ ਭੋਗ ਪਾਵਾਂਗੇ ਸਾਰੇ ਬਹਿ ਜਾ ਕਰੇ। ਆਖੋ ਸਤਨਾਮ। ਐਂ ਹੀ ਸੋਚਦੇ ਵੀ ਭੋਗ ਪਾਇਆ ਕਰਾਂਗੇ, ਇੰਨਾ ਕੁ ਵੱਡਾ ਬਣਾ ਲਓ ਵੀ ਭੋਗ। ਜਿਹੜੇ ਗੁਰੂ ਸਾਹਿਬ ਨੇ ਦਰਬਾਰ ਬਣਾਏ ਸਾਰੇ ਛੋਟੇ ਛੋਟੇ ਬਣਾਏ, ਕਿਉਂ? ਨਾਮ ਦੇ ਰਸੀਏ ਬੜੇ ਥੋੜੇ ਹੁੰਦੇ ਨੇ। ਆਖੋ ਸਤਨਾਮ। ਪਰ ਆਪਾਂ ਉਦੋਂ ਵੀ ਇਹੀ ਰੱਖ ਲੈਂਦੇ ਹਾਂ, ਭੋਗ ਪਾਇਆ ਕਰਾਂਗੇ, ਉੱਡਾ ਵੱਡਾ ਗੁਰਦੁਆਰਾ ਬਣਾ ਲਓ। ਆਖੋ ਸਤਨਾਮ।
सोने दरबार पातशाह दे होने चाहिए ने और उदे विचों गुर सिख पैदा होने चाहिए ने। आखो सतनाम लब लोभ अहंकार चुका सतगुरु भला पाया ता पातशाह कहने कह नानक जिसनु आप तुठा जिन्नू वो आप तुठ जांदा है खुश हो जांदा है उदी झोली विच पातशाह तुठ के खुशी चा के अमृत दी दात पा दिंदा। आखो सतनाम सो जिन्ना जिन्ना संगतां ने अज खंडे बाटे दी अमृत दी दात लई है उन्हां नूं बहुत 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 मुबारकां होण वधाईयां होण बड़ी महाराज कृपा कर दिंदे है जदन अमृत दी दात मिलदी है। आखो सतनाम इहनूं सांभ के रखो सामणा किवें है निता प्रति नित नेम करो। आखो वाहिगुरु फ्रॉम फर्स्ट डे पहले दिन तों ही जिंदगी दा असूल बना लो भी नित नेम नहीं छड्डो। रोटी ली टाइम नहीं है ना छको कोई गल नहीं दुपहरे छक तुरे जाते हैं गोल जहा बना के जिम्मे जवाक छक दे छक लो। आखो वाहे पर फर्स्ट ऑफ ऑल नित नेम तुहाडा ये नहीं छुटना चाहिए। पहला पहला जब अमृत संचार होंगे ना तो मैं घर घर जाके बेनती करता हूं अमृत छको आखो वाहे साथ नहीं दिता। मैं कहना ने कहना पहला कमला होया रात नूं तुरिया फिरिया नाले सारे मगर लगे ते हुण दिने भी नहीं टेक के बहिंदा। इक सतनाम तां फिर सी भी जिन्हां ते महाराज ने कृपा करनी उहनां नूं उहने कढ ही लिआउणा। आखो वाहे तां संगत जी बचन की चलिया सी। आखो वाहे गल की सुनाई सी भी जिन्हां ने चलो होर कोई छेड़ ले। आखो सतनाम जिन्हां ने अमृत छके हाँ ये बेनती करता पिया सी भी नितनेम नहीं कदे भी छड़ना कदे। मूसली पिंड च पहला अमृत संचार करवाया सी तुहाडी कृपा दे नाल 2012 दे विच 1 फरवरी 1 जनवरी 2012 तो दीवान पहला लाया सी ਤੇ 6 ਜਨਵਰੀ ਨੂੰ ਸਟੇਜ ਤੇ ਪਹਿਲੀ ਵਾਰੀ ਕੀਰਤਨ ਕੀਤਾ ਸੀ ਤਾਂ 1 ਫਰਵਰੀ ਦਾ ਦੀਵਾਨ ਸੀ ਮੂਸਲੀ ਪਿੰਡ ਐਲਨਾਬਾਦ ਦੇ ਨਾਲ ਤਾਂ ਇੱਕੋ ਪਿੰਡ ਦੇ 83 ਪ੍ਰਾਣੀਆਂ ਨੇ ਅੰਮ੍ਰਿਤ ਛਕਿਆ ਸੀ। ਆਖੋ ਸਤਨਾਮ ਇੱਕ ਪਿੰਡ ਦੇ ਜਿੱਥੇ ਜ਼ਿੰਦਗੀ 'ਚ ਪਹਿਲਾਂ ਕਦੇ ਅੰਮ੍ਰਿਤ ਸੰਚਾਰ ਨਹੀਂ ਹੋਇਆ ਸੀ। ਦਮਦਮਾ ਸਾਹਿਬ ਤੋਂ 5 ਪਿਆਰੇ ਸਹਿਬਾਨ ਆਏ ਤੇ ਚਲੋ ਘਰ ਘਰ ਜਾ ਕੇ ਬੇਨਤੀ ਕੀਤੀ ਸਾਰਿਆਂ ਨੂੰ ਤੇ ਉੱਥੋਂ ਦਾ ਸਰਪੰਚ ਕਹਿੰਦਾ ਜੀ ਉਦੋਂ ਮੈਂ ਚੰਡੀਗੜ੍ਹੋਂ ਹੀ ਆਉਂਦਾ ਹੁੰਦਾ ਸੀ ਕਹਿੰਦਾ ਜੀ ਤੁਸੀਂ ਸਰਸਾ ਨਹੀਂ ਟੱਪਣਾ ਤੇ ਇਹਨਾਂ ਦੀਆਂ ਕਿਰਪਾਨਾਂ ਕਿੱਲੀਆਂ ਤੇ ਹੋਣਗੀਆਂ। ਆਖੋ ਵਾਹਿਗੁਰੂ ਤੇ ਫਿਰ ਮੈਂ ਦੀਵਾਨ 'ਚ ਉਹਨਾਂ ਨੂੰ ਬੇਨਤੀ ਕੀਤੀ ਜਿਹੜੇ ਅੰਮ੍ਰਿਤ ਛੱਕ ਗਏ ਤੁਸੀਂ ਗੁਰੂ ਦਾ ਆਸਰਾ ਛੱਡ ਦਿਓਗੇ ਨਾ ਨਿਤਨੇਮ ਛੱਡ ਦਿਓਗੇ ਮਹਾਰਾਜ ਦੇ ਮੱਥੇ ਹੀ ਨਾ ਲੱਗੋਗੇ ਉਹ ਬੂਟੇ ਸੁੱਕ ਜਾਂਦੇ ਹੈ ਜਿਹਨਾਂ ਨੂੰ ਪਾਣੀ ਤੇ ਖਾਦ ਨਹੀਂ ਪੈਂਦੀ। ਆਖੋ ਵਾਹਿਗੁਰੂ ਜਿਹੜੇ ਬੂਟਿਆਂ ਨੂੰ ਪਾਣੀ ਤੇ ਖਾਦ ਨਿਤਾ ਪ੍ਰਤੀ ਪੈਂਦੀ ਰਹਿੰਦੀ ਹੈ ਨਾ ਉਹ ਤਾਂ ਫਿਰ ਫੁੱਲ ਦੇ ਜਾਂਦੇ। ਆਖੋ ਸਤਨਾਮ ਵਧੀਆ ਬਣਦੇ ਜਾਂਦੇ ਤੇ ਮੈਂ ਇਹੀ ਬੇਨਤੀ ਕੀਤੀ ਵੀ ਜਿੰਨੇ ਤੁਸੀਂ ਛਕਣ ਲੱਗੇ ਹੋ ਭਾਈ ਰੋਜ਼ ਗੁਰਦੁਆਰੇ ਆਉਣਾ ਹੀ ਆਉਣਾ। ਆਖੋ ਸਤਨਾਮ ਆਪਣੇ ਸਤਿਗੁਰੂ ਦੇ ਮੱਥੇ ਲੱਗਣੇ ਲੱਗੇ ਤੇ ਰੋਜ਼ ਅੰਮ੍ਰਿਤ ਵੇਲੇ ਉੱਠੋ ਤੁਸੀਂ ਨਿਤਨੇਮ ਕਰੋ ਜਿੰਨੀ ਦੇਰ ਤੁਸੀਂ ਨਿਤ ਨੇਮ ਤੇ ਸਤਿਗੁਰੂ ਦੇ ਦਰਸ਼ਨ ਨਾ ਨਾ ਛੱਡੋਗੇ ਦੁਨੀਆਂ ਦੀ ਕੋਈ ਤਾਕਤ ਤੁਹਾਨੂੰ ਗੁਰੂ ਨਾਲੋਂ ਤੋੜ ਨਹੀਂ ਸਕੇਗੀ। ਆਖੋ ਸਤਨਾਮ ਪਰ ਜਿੱਦਣ ਤੁਸੀਂ ਆਪਣੇ ਗੁਰੂ ਦਾ ਪੱਲੇ ਹੀ ਛੱਡ ਦਿੱਤਾ ਫਿਰ ਦੁਨੀਆਂ ਦੀ ਕੋਈ ਤਾਕਤ ਤੁਹਾਨੂੰ ਬਚਾ ਨਹੀਂ ਸਕੇਗੀ। ਆਖੋ ਸਤਨਾਮ ਇਸ ਲਈ ਮੇਰੀਆਂ ਭੈਣਾਂ ਵੀਰ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਭਾਈ ਜੀਵਨ ਐਵੇਂ ਦਾ ਬਣਾਇਓ ਤੁਹਾਡੇ ਵਿੱਚੋਂ ਗੁਰਸਿੱਖੀ ਦੀ ਖੁਸ਼ਬੂ ਆਏ। ਆਖੋ ਸਤਨਾਮ ਸੋਹਣੇ ਬਣ ਕੇ ਰਹੋ ਐ ਨਾ ਹੋਏ ਵੀ 40 ਦਿਨਾਂ ਬਾਅਦ ਕਾਂਟੇ ਲਮਕਾਈ ਫਿਰ ਕੰਨਾਂ ਚੱਕ ਹੋਏ। ਮੈਂ ਪਹਿਲਾਂ ਹੀ ਦੀਵਾਨਾਂ 'ਚ ਤੁਹਾਨੂੰ ਪੂਰਾ ਇਹਨਾਂ ਗੱਲਾਂ ਬਾਰੇ ਬੋਲਿਆ ਵੀ ਗਹਿਣਿਆਂ ਗੁਣਿਆਂ ਤੋਂ ਬੜਾ ਦੂਰ ਰਹਿਣਾ ਜਦੋਂ ਆਹ ਗਹਿਣਾ ਪਾ ਲਿਆ ਤੇ ਦੂਜੇ ਗਹਿਣੇ ਇਹਦਾ ਇਹਨਾਂ ਦਾ ਮੁਕਾਬਲਾ ਕਰ ਲੈਣਗੇ। ਇਸ ਲਈ ਦੁਨੀਆਂ ਦੀਆਂ ਗੱਲਾਂ 'ਚ ਨਹੀਂ ਆਉਣਾ ਮਾਈਆਂ ਹੋਰ ਨਾ ਕੁਛ ਹੁਣੇ ਹੀ ਤੂੰ ਬੱਚੀ ਹੋ ਗਈ ਕੰਨੋਂ ਕਹਿ ਭਾਈ ਬੱਚੇ ਤੇ ਤੁਸੀਂ ਹੋ ਜਿਨ੍ਹਾਂ ਕੋਲ ਗੁਰੂ ਕੇ ਸ਼ਸਤਰ ਨਹੀਂ। ਆਖੋ ਸਤਨਾਮ ਸਾਡੇ ਕੋਲ ਤੇ ਆ ਮਹਾਰਾਜ ਨੇ ਇੰਨੇ ਸੋਹਣੇ ਗਹਿਣੇ ਬਖਸ਼ਤੇ ਸਾਨੂੰ ਆ ਦੁਨਿਆਵੀ ਗਹਿਣਿਆਂ ਦੀ ਲੋੜ ਹੀ ਨਹੀਂ। ਆਖੋ ਵਾਹੀ ਨਾਲੇ ਇੱਕ ਗੱਲ ਤੁਹਾਨੂੰ ਦੱਸਾਂ ਜੇ ਆ ਪਾਉਣ ਦੀ ਲੋੜ ਹੁੰਦੀ ਆਪਾਂ ਸਾਹ ਲੈਣਾ ਸੀ ਮਹਾਰਾਜ ਨੇ ਇੱਥੇ ਐ 2 ਸੂਏ ਚ ਮਾਰ ਕੇ ਨਾਸਕਾਂ ਕੱਢਤੀਆਂ ਕਿ ਨਹੀਂ। ਆਖੋ ਵਾਹੀ
फिर कोल बैठा सेवादार कहता महाराज इन्हों की गड्डी चलू अन्न पानी तो महाराज कहते चल कोई नहीं एक चीरा इतने दे देने अख सत इतों ही छक लिया करे तो महाराज जे इन्हों अखा ना लाइया तो ऐ जो तुरे फिर कहते चलो इतने ऐ दो सलाइया मारिया उन्हें सोहनिया जी अखा लाती अख तो कहते महाराज जे इन्हों के कन्न ना लाए तो बेचारे दौर भौर जे ऐ जो फिरी जाएंगे महाराज ने इथे फिर सोहनी शेप दे कन्न बनाते है जी ते जे भाई आ पाने जरूरी होंगे तो एडिया तगड़िया मशीन लगी माड़े जो स्टैपल दो करना मार दिता अख सत माड़ा जा स्टैपल उन्हें स्टैपल ही मारना जी इतने मार दिता अख सत पर फिर किसी ने काढ़ कढ़ी भी रब्बा तेनों दुनिया नहीं बनानी आती असि दस दें लैके सलाइया फिर कडो अख सत मे मुंडे भाई फिर वाहगुरु ने बंदे बनाया फिर गुड़िया बनी जाने आखो सत सो इन गलों को बच के रहना आखो वाहगुरु दूजी गल शस्त्र कदी नहीं लाउणा आखो सत रहतनामियां दा बचन मैं बोलदा जिन्हें गुरु पंथ दे रहतनामे ने आखो वाहगुरु रहतनामियां दा बचन याद कर लो महाराज कहिंदे शस्त्र त्याग ना कीजिए की बोलो शस्त्र त्याग ना कीजिए जिंदगी च कदे कृपाण नहीं लाउणी आखो वाहिगुरु तुसी बाहर अंदर हो तुहाडी कृपाण कोल नहीं जे तुहाडी जान निकल गई तुहानू लहू कौण आखो वाहिगुरु क्योंकि महाराज नूं जदों अकाली कौर सिंह जी ने पुछया सी ना वी महाराज तुसी कहिंदे हो मेरे सिख दे नेड़े जमदूत नहीं आ सकदे मैनूं चेते कराए दसवीं दीवान ते बीबी सुंदरी दा इतिहास ठीक है जी आखो वाहिगुरु क्योंकि मैं तो भूल जाना मैं डब वाली कथा कर दें गया सी कोई आन मिलावे मेरा प्रीतम प्यारा दी शब्द दी कथा करांगे तो मिला तो छे साल ही हो गए अजे तक नहीं हुई तो सतना याद करा दो बीबी सुंदरी का इतिहास बड़ा जबरदस्त है तो आखो वाहिगुरु शस्त्र त्याग ना देखो इन्नी देर ची भुल गई सी शस्त्र त्याग ना कीजिए ते अकाली कौर सिंह ਉਹ ਕਹਿਣ ਲੱਗਾ ਮਹਾਰਾਜ ਤੁਸੀਂ ਕਹਿੰਦੇ ਹੋ ਮੇਰੇ ਸਿੱਖ ਦੇ ਨੇੜੇ ਦੂਤ ਨਹੀਂ ਆਉਣਗੇ ਤੇ ਫਿਰ ਮਹਾਰਾਜ ਫਰਿਸ਼ਤੇ ਜੇ ਨਾ ਲੈਣ ਆਏ ਤੇ ਸਿੱਖ ਦੀ ਰੂਹ ਕੀ ਭਟਕਦੀ ਫਿਰੂ ਆਖੋ ਆਏ ਤਾਂ ਇਤਿਹਾਸ ਕਹਿੰਦਾ ਉਦੋਂ ਮਹਾਰਾਜ ਦੀ ਅੱਖ ਵਿੱਚ ਇੱਕ ਹੰਝੂ ਆ ਗਿਆ ਉਹ ਕੌਰ ਸਿੰਘ ਇਹ ਕੀ ਕਹਿਤਾ ਮੇਰਾ ਸਿੱਖ ਭਟਕੇ ਉਹ ਵੀ ਮੇਰਾ ਸਿੱਖ ਆਖੋ ਆਏ ਕਹਿਣ ਲੱਗੇ ਮਹਾਰਾਜ ਖਿਮਾ ਕਰ ਦਿਓ ਮੈਂ ਤੁਹਾਡਾ ਦਿਲ ਨਹੀਂ ਦਿਖਾਉਣਾ ਪਰ ਇੱਕ ਗੱਲ ਦੱਸੋ ਤੁਸੀਂ ਬਚਨ ਕਰਦੇ ਹੋ ਵੀ ਮੇਰੇ ਸਿੱਖ ਦੇ ਨੇੜੇ ਦੂਤ ਨਹੀਂ ਆਉਣਗੇ ਫਿਰ ਤੁਹਾਡੇ ਸਿੱਖ ਨੂੰ ਕੌਣ ਲੈਣ ਆਊ ਆਖੋ ਵਾਹਿਗੁਰੂ ਮਹਾਰਾਜ ਕਹਿੰਦੇ ਮੈਂ ਆਪ ਆਵਾਂਗਾ ਆਖੋ ਵਾਹਿਗੁਰੂ ਮੈਂ ਆਪ ਆਵਾਂਗਾ ਜੀਵਨ ਵਾਲਾ ਕੋਈ ਸਿੱਖ ਹੋਏ ਤੇ ਮੇਰੇ ਪੰਜ ਪਿਆਰੇ ਆਪ ਲੈਣ ਜਾਣਗੇ ਆਖੋ ਸਤਨਾਮ ਇਹ ਮਹਾਰਾਜ ਦੇ ਬਚਨ ਤੇ ਜੇ ਮਹਾਰਾਜ ਆ ਗਏ ਮਹਾਰਾਜ ਕਹਿਣਗੇ ਇਹ ਸਿੱਖਾਂ ਤੈਨੂੰ ਮੈਂ ਕਿਰਪਾਨ ਦਿੱਤੀ ਸੀ ਆਖੋ ਵਾਹਿਗੁਰੂ ਜੇ ਹੁਣ ਪੰਜ ਪਿਆਰੇ ਕਿਰਪਾਨ ਤੋਂ ਬਿਨਾਂ ਅੰਮ੍ਰਿਤ ਨਹੀਂ ਛਕਾਉਂਦੇ ਤੇ ਕੀ ਪੰਜ ਪਿਆਰੇ ਕਿਰਪਾਨ ਤੋਂ ਬਿਨਾਂ ਸਾਨੂੰ ਚੱਕ ਕੇ ਲੈ ਜਾਣਗੇ ਆਖੋ ਸਤਨਾਮ ਸੋ ਰਹਿਤਨਾਮਿਆਂ ਦਾ ਬਚਨ ਹੈ ਸ਼ਸਤਰ ਤਿਆਗ ਨਾ ਕੀਜੀਏ ਜ਼ਿੰਦਗੀ ਚ ਕਿਰਪਾਨ ਦਾ ਵਸਾ ਨਹੀਂ ਖਾਣਾ ਆਖੋ ਸਤਨਾਮ ਤੇ ਦੂਜੀ ਗੱਲ ਕੀ ਕਹੀ ਧਰੀਏ ਨਾ ਗੁਰੂ ਦੀ ਮਿੰਟ ਦੇ ਵਿੱਚ ਕਹਿਣਗੇ ਲੈ ਵੜ ਗੁਰਦੁਆਰੇ ਆਖੋ ਗੁਰੂ ਦੀ ਸੌ 52 ਬਚਨਾਂ ਚ ਮੇਰੇ ਖਿਆਲ 26ਵਾਂ ਬਚਨ ਵੀ ਗੁਰੂ ਦੀ ਕਦੇ ਸੌ ਨਹੀਂ ਖਾਣੀ ਆਖੋ ਸਤਨਾਮ ਇੱਥੋਂ ਤੱਕ ਆਖਿਆ ਸੌ ਖਾਣ ਵਾਲੇ ਦਾ ਵਿਸ਼ਵਾਸ ਵੀ ਨਾ ਕਰਿਓ ਆਖੋ ਭਾਈ ਸੌ ਨਹੀਂ ਖਾਣੀ ਤੇ ਸੌ ਖਾਣ ਵਾਲੇ ਦਾ ਵਿਸ਼ਵਾਸ ਵੀ ਨਾ ਕਰਿਓ ਆਖੋ ਸਤਨਾਮ ਤੇ ਸੰਗਤ ਜੀ ਇਸ ਕਰਕੇ ਇਹਨਾਂ ਗੱਲਾਂ ਤੇ ਆਪਾਂ ਪਹਿਰਾ ਦਿੰਦੇ ਹਾਂ ਤੇ ਭਾਈ ਨੰਦ ਲਾਲ ਜੀ ਕਹਿਣ ਲੱਗੇ ਮਹਾਰਾਜ ਜੀ ਜਿਹੜਾ ਗੁਰੂ ਦੀ ਸੌ ਨਹੀਂ ਖਾਏਗਾ ਤੁਹਾਡੇ ਬਚਨਾਂ ਤੇ ਭਰੋਸਾ ਕਰੇਗਾ ਫਿਰ ਕੀ ਹੋਏਗਾ ਮਹਾਰਾਜ ਕਹਿੰਦੇ ਨੰਦ ਲਾਲ ਸਿੱਖ ਸੰਭਾਲਾ ਹਾਂ ਮੈਂ ਉਸ ਸਿੱਖ ਨੂੰ ਸੰਭਾਲੂਗਾ ਜਿਹੜਾ ਇਹਨਾਂ ਗੱਲਾਂ ਨੂੰ ਮੰਨੂਗਾ ਫਿਰ ਕਿਤੇ ਵੀ ਕੋਈ ਅਖੰਡ ਪਾਠ ਸਾਹਿਬ ਰੱਖਦਾ ਹੈ ਤੇ ਕਈ ਵਾਰ ਅਗਿਆਤ ਕੋਈ ਗ੍ਰੰਥੀ ਸਿੰਘ ਹੁੰਦੇ ਨੇ ਉਹ ਧਾਗੇ ਬੰਨਣ ਲੱਗ ਜਾਂਦੇ ਆਖੋ ਭਾਈ ਉਸੇ ਸਮੇਂ ਉਹਦਾ ਹੱਥ ਫੜਨਾ ਇਹ ਮਰਿਆਦਾ ਨਹੀਂ ਹੈ ਤੂੰ ਕਿਉਂ ਧਾਗਾ ਬੰਨਣਾ ਹੈ ਜੇ ਧਾਗਾ ਮੌਲੀ ਖੰਮਣੀ ਜ਼ਰੂਰੀ ਹੋਏ ਤਾਂ ਅੱਜ ਪੰਜ ਪਿਆਰੀ ਬੰਨ ਜਾਂਦੇ ਨਾਲ ਆਖੋ ਆਏ ਤੇ ਮੈਂ ਜਦੋਂ ਛੋਟਿਆਂ ਮੇਰੀ ਆਦਤ ਸੀ ਮੈਂ ਕਹਿਣਾ ਯਾਰ ਭਾਵਾਂਗਾ ਤੂੰ ਸੋਹਣਾ ਕੜਾ ਪੜਾ ਮਹਾਰਾਜ ਕਹਿੰਦੇ ਹੋਵੇ ਸਿੱਖ ਬਿਨ ਲੋਹ ਜੋ ਫਿਰੇ ਆਵਤ ਜਾਵਤ ਜਨਮੈ
ਸਰਬਲੋ ਦਾ ਕੜਾ ਤਾਂ ਗੁਰੂ ਨੇ ਪਿਆਇਆ, ਉਹ ਆਇਆ ਤੇ ਖੰਭਣੀਆਂ ਕਿੱਥੋਂ ਆ ਗਈਆਂ ਖੋਏ। ਤਾਂ ਸਾਧ ਸੰਗਤ ਜੀ, ਉਹ ਮੇਰੀ ਆਦਤ ਹੁੰਦੀ ਸੀ, ਮੈਂ ਕਹਿ ਦਿਆ ਕਰਨਾ ਭਾਈ ਕੜੇ ਪਾਏ ਨਾ। ਤਾਂ ਇੱਕ ਵਾਰੀ ਅਸੀਂ ਨੇ ਗੁਰੂ ਘਰ ਗਿਆ ਤੇ ਮੰਮੀ ਮਾਤਾ ਮੇਰੇ ਨਾਲ ਸੀ ਮੰਮੀ ਜੀ, ਤੇ ਉਧਰੋਂ ਨਾ ਇੱਕ ਨੌਜਵਾਨ ਤੁਰਿਆ ਆਏ ਤੇ ਏਡਾ ਉਹਦਾ ਹੱਥ ਨੀ ਸੀ ਜਿੰਨੀਆਂ ਉਹਨੇ ਖੰਭਣੀਆਂ ਬੰਨੀਆਂ, ਇੰਨਾ ਉਹਨੇ ਕਵਰ ਕੀਤਾ ਲਾ ਲਾ ਲਾ। ਤੇ ਮੰਮੀ ਕਹਿਣ ਲੱਗੇ ਤੂੰ ਕੁਛ ਨੀ ਬੋਲਣੀ, ਐਵੇਂ ਲੜਾਈ ਬੋਲਣ। ਮੈਂ ਚਲੋ ਪੱਕੀ ਗੱਲ ਨਹੀਂ ਬੋਲੀ। ਉਹ ਜਦੋਂ ਮੇਰੇ ਕੋਲੋਂ ਦੀ ਲੰਘਣ ਲੱਗਾ ਨਾ, ਮੈਂ ਕਿਹਾ ਸੁੱਖ ਹੈ ਸਾਰੀ ਬਾਂਹ ਭਰੀ ਆ, ਵੀ ਇੱਕ ਧਾਗ ਆਹ ਹੋ ਗਿਆ, ਇੱਕ ਆਹ ਹੋ ਗਿਆ, ਇੱਕ ਆਹ ਹੋ ਗਿਆ। ਮੈਂ ਕਿਹਾ ਸੁੱਖ ਹੈ ਸਾਰੀ ਬਾਂਹ ਭਰੀ ਆ। ਇੰਨੀ ਗੱਲ ਕਹਿ ਕੇ ਮੈਂ ਗਾਂਹ ਲੰਘ ਗਿਆ। ਅੱਗੇ ਜਾ ਕੇ ਮੈਂ ਵੇਖਿਆ ਕਿ ਮੋਟਰਸਾਈਕਲ ਉਹ ਆਪਣੇ ਕੋਲ ਖਲੋ ਕੇ ਧਾਗੇ ਖਿੱਚੀ ਜਾ ਰਿਹਾ। ਮੈਂ ਕਿਹਾ ਲੈ ਵੀ ਮਹਾਰਾਜ, ਆਪਾਂ ਆਪਣਾ ਡਿਊਟੀ ਨਿਭਾ ਦਿੱਤੀਆਂ ਕੋਈ ਸੱਤ ਵਾਰ। ਸੋ ਇਹ ਬਚਨ ਹੈ, ਹੋਵੇ ਸਿੱਖ ਗੱਲ ਧਾਗਾ ਮਿਲੇ, ਹੋਵੇ ਸਿੱਖ ਗੱਲ ਸਿੱਖ ਹੋ ਗਏ ਭਾਈ ਕੀ ਧਾਗੇ ਤਵੀਤ ਬੰਨਦਾ ਫਿਰਿਆ ਕੋਈ ਸੱਤ ਵਾਰ। ਜਿਹਨੇ ਕੜਾ ਪਾ ਲਿਆ, ਹੋਰ ਕੁਛ ਪਾਉਣ ਦੀ ਲੋੜ ਨਹੀਂ, ਕੁਛ ਬੰਨਣ ਦੀ ਲੋੜ ਨਹੀਂ ਕੋਈ ਸੱਤ ਵਾਰ। ਗੁਰੂ ਨੇ ਇੱਥੇ ਹੀ ਫੜ ਕੇ ਰੱਖਣਾ, ਹੋਵੇ ਸਿੱਖ ਗੱਲ ਧਾਗਾ ਮਿਲੇ, ਕੋਈ ਧਾਗੇ ਤਵੀਤ ਪਾਏ। ਤੇ ਅੱਗੇ ਆਉਂਦਾ ਚੌਪੜਬਾਜ਼ੀ, ਚੌਪੜਬਾਜ਼ੀ ਪੱਤੇ ਤੇ ਪੱਤਾ ਸੱਟਣਾ ਖੂਹ। ਮਹਾਰਾਜ ਕਹਿੰਦੇ ਤਾਸ਼ ਨਾ ਖੇਡਿਓ। ਆਏ ਅਸੀਂ ਲੰਗਰ ਦੀ ਸੇਵਾ ਕਰਨ ਜਾਂਦੇ ਸੀ ਤੇ ਇੱਥੇ ਕਿਤੇ ਇੱਕ ਬੀਬੀ ਦਮਾਲਾ ਸਜਾਇਆ ਤੇ ਪਰਿਵਾਰ ਬੈਠਾ ਤਾਸ਼ ਖੇਡੀ ਜਾਇਆ। ਆ ਵੀਰ ਕੀਪੇ ਨੇ ਵੇਖਿਆ ਤੇ ਮੈਨੂੰ ਕਹਿੰਦਾ ਜੀ ਉਹ ਦਮਾਲੇ ਵਾਲੀ ਬੀਬੀ ਤਾਸ਼ ਖੇਡਦੀ ਪਈ। ਤੇ ਮੈਂ ਅੰਦਰ ਗਿਆ, ਮੈਂ ਵੀ ਵਾਹ ਕੀ ਕਰਦੀ ਹੈ, ਲੋਕਡਾਊਨ ਸੀ ਜੀ, ਵੀ ਕੀ ਕਰੀਏ, ਮੈਂ ਸੁਖਮਨੀ ਸਾਹਿਬ ਦੀ ਪੁੱਠੀ ਫੜ ਲਾ, ਪੱਤੀ ਸੱਟਣੇ ਆ ਤੇ ਤੂੰ ਅੰਗ ਐ ਅੱਗੇ ਅੱਗੇ ਕਰਕੇ ਬਾਣੀ ਪੜ ਲਾ। ਦੁਨੀਆਂ ਤੇ ਕਹਿਰ ਮੱਚਿਆ ਪਿਆ ਵੀ ਅਰਦਾਸ ਕਰ, ਵੱਧ ਤੋਂ ਵੱਧ ਪਾਠ ਕਰਕੇ ਪਾਤਸ਼ਾਹ ਸੁੱਖ ਵਰਤਾਓ ਆ ਕੋਈ ਸੰਤ ਨਾ। ਤੇ ਇਹਨੂੰ ਚੇਤੇ ਹੋ ਵੀ ਮੈਂ ਦਰਵਾਜ਼ੇ 'ਚ ਪੈਰ ਧਰਿਆ, ਚੋਲਾ ਵੇਖ ਕੇ ਉਹਨਾਂ ਨੇ ਉਹ ਪੱਤੇ ਜਿਹੇ ਕਰ ਲਿਆ ਕੋਈ ਸੰਤ ਨਾ। ਇਟ ਮੀਨਸ ਸਾਡੇ ਮਨ ਨੂੰ ਤੇ ਪਤਾ ਨਾ ਵੀ ਇਹ ਗਲਤ, ਨਹੀਂ ਤਾਂ ਫਿਰ ਖੇਡੀ ਚੱਲੀ ਤੁਹਾਨੂੰ ਕੀ ਹੈ, ਭਾਵੇਂ ਕਿਸੇ ਨੇ ਚੋਲਾ ਪਾਇਆ ਤੇ ਮਰਜ਼ੀ ਪਾਇਆ। ਮਨ ਨੂੰ ਪਤਾ, ਮਨ ਜਾਣ ਕੇ ਖੂਹ ਵਿੱਚ ਡਿੱਗਦਾ ਕੋਈ ਸੰਤ ਨਾ। ਹੋਵੇ ਸਿੱਖ ਗੱਲ ਧਾਗਾ ਮੇਲੇ ਦੇ ਚੌਪੜਬਾਜ਼ੀ। ਚੌਪੜਬਾਜ਼ੀ ਕੀ ਹੁੰਦੀ ਹੈ? ਤਾਸ਼ ਖੇਡਣੀ। ਤੇ ਮੈਂ ਇੱਕ ਵਾਰੀ ਇੱਕ ਗੁਰਮੁਖ ਨੂੰ ਕਿਹਾ, ਮੈਂ ਵੀ ਪ੍ਰਚਾਰ ਕਰਨਾ, ਮੈਂ ਕਹਿੰਦਾ ਵੀ ਜਿੱਥੇ ਬਜ਼ੁਰਗ ਜਾਂ ਕੋਈ ਬੈਠੇ ਤਾਸ਼ ਖੇਡਦੇ ਹੋਣ ਨਾ, ਉੱਥੇ ਉਹਨਾਂ ਨੂੰ ਬਹਿ ਕੇ ਗੁਰੂ ਦੀ ਗੱਲ ਸੜਾਏ ਆ ਕੋਈ ਸੰਤ। ਤੇ ਮੇਰੇ ਪਿਆਰ ਵਾਲੇ ਪੰਜ ਗ੍ਰਾਈ ਦੇ ਬਾਬਾ ਬਿੱਕਰ ਸਿੰਘ ਜੀ ਕਹਿਣ ਲੱਗੇ, ਜੀ ਰਹਿਣ ਦੇ ਤੁਸੀਂ, ਕਹਿੰਦੇ ਏਡੇ ਭੈੜੇ ਹੁੰਦੇ, ਇਹਨਾਂ ਨੂੰ ਤੁਹਾਨੂੰ ਖੇਡਣ ਲਾ ਲੈਣਾ ਕੋਈ ਸੰਤ, ਤੁਸੀਂ ਇਹਨਾਂ ਨੂੰ ਕੀ ਸਦਾ ਦੋ। ਹੋਵੇ ਸਿੱਖ ਗੱਲ ਧਾਗਾ ਮੇਲੇ, ਚੌਪੜਬਾਜ਼ੀ ਖਨਕਾ ਖੇਲੇ, ਪੇਸ਼ਵਾ ਦੇ ਦੁਆਰੇ ਤੇ ਨਹੀਂ ਜਾਣਾ। ਜੀਵਨ ਨੂੰ ਉੱਚਾ ਰੱਖਣਾ। ਭਾਈ ਜੋਗਾ ਸਿੰਘ ਜੇ ਕਿਤੇ ਕਾਮ ਦੀ ਅੱਗ ਵਿੱਚ ਡਿੱਗਣ ਲੱਗਾ ਤੇ ਗੁਰੂ ਪਹਿਰੇਦਾਰ ਬਣ ਕੇ ਖਲੋ ਗਿਆ ਕੋਈ ਸੰਤ ਨਾ, ਤਾਂ ਫਿਰ ਮਹਾਰਾਜ ਨੇ ਬਚਨ ਕੀਤਾ ਚੌਪੜਬਾਜ਼ੀ ਗਨਕਾ ਖੇਲੇ। ਕਹਿੰਦੇ ਮਹਾਰਾਜ ਜੇ ਕੋਈ ਆ ਕੰਮ ਕਰੂਗਾ ਤਾਂ ਮਹਾਰਾਜ ਕਹਿੰਦੇ ਦਾਸ ਗੋਬਿੰਦ ਸਿੰਘ ਕਰਤ ਬਖਿਆਨ ਕੋਟ ਜਨਮ ਪਾਵੇ ਗੋ ਸਵਾਨ। ਕਹਿੰਦੇ ਜਿਹੜਾ ਭਾਈ ਆ ਕੰਮ ਕਰੂਗਾ ਕੋਟ ਜਨਮ, ਕਹਿੰਦੇ ਕੁੱਤੇ ਦੀ ਜੂਣ ਆਊਗਾ ਕੋ ਸੰਤ ਨਾ। ਸਵਾਨ ਕਹੀਏ ਕੁੱਤੇ ਨੂੰ। ਇਸ ਕਰਕੇ ਇਹ ਨੀ ਕਹਿਣੇ ਜੀ ਇਹ ਤਾਂ ਅਖੰਡ ਪਾਠ ਸਾਹਿਬ ਟਾਈਮ ਬੰਨਿਆ ਸੀ, ਸਗੋਂ ਗ੍ਰੰਥੀ ਸਿੰਘ ਨੂੰ ਕਹੋ ਭਾਈ ਵਿਖਾ ਕਿੱਥੇ ਲਿਖਿਆ, ਕਹਿੰਦੇ ਧਾਗੇ ਬੰਨਣੇ ਚਾਹੀਦੇ ਆਖੋ ਭਾਈ, ਉਦੋਂ ਹੀ ਉਹਦਾ ਹੱਥ ਰੋਕੋ ਨਾ ਭਾਈ ਇਹਨੂੰ ਚੱਕ ਬਾਹਰ ਵਗਾਏ ਚ ਗੁਰੂ ਘਰੇ ਦਾ ਕੋਈ ਕੰਮ ਨੀ ਆਖੋ ਸੰਤ ਨਾ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਭਾਈ ਆਪਾਂ ਧਿਆਨ ਰੱਖਣਾ ਹੈ। ਸੋ ਨਿਤਨੇਮ ਕਰੋ ਹਰ ਰੋਜ਼ ਗੁਰੂ ਜੀ, ਜਿਹੜਾ ਗੁਰੂ ਘਰ ਤੁਹਾਡੇ ਨੇੜੇ ਆਖੋ ਭਾਈ, ਮੈਂ ਨੀ ਕਹਿਣਾ ਤੁਸੀਂ ਮਿੱਟੀ ਲਈ ਤੇ ਟਾਈਮ ਖਰਾਬ ਕਰਕੇ ਆਇਓ ਵੀ ਨਾ ਆਖੋ ਭਾਈ, ਜਿਹੜੇ ਗੁਰੂ ਸਾਹਿਬ ਪਾਤਸ਼ਾਹ ਤੁਹਾਡੇ ਨੇੜੇ ਨੇ ਉੱਥੇ ਜਾ ਕੇ ਤੁਸੀਂ ਗੁਰੂ ਸਾਹਿਬ ਦੇ ਦਰਸ਼ਨ ਕਰੋ ਆਖੋ ਸੰਤ ਨਾ। ਉੱਥੇ ਬਹਿ ਕੇ ਤੁਸੀਂ ਵਾਹਿਗੁਰੂ ਵਾਹਿਗੁਰੂ ਉਹਦਾ ਨਾਮ ਜਪੋ, ਜਿੰਨਾ ਟਾਈਮ ਹੈ ਤੁਸੀਂ ਪਰਮਾਤਮਾ ਦਾ ਨਾਮ ਜਪ ਕੇ ਅਰਦਾਸ ਕਰੋ ਮਹਾਰਾਜ ਦਿਨ ਚੜਿਆ ਖੈਰ ਸੁੱਖ ਰੱਖੀ, ਬਸ ਤੇਰਾ ਨਾਮ ਜਪੀਏ, ਜਿੱਥੇ ਜਿੱਥੇ ਵੀ ਰਹੀਏ ਮਹਾਰਾਜ ਸਾਡੇ ਅੰਗ ਸੰਗ ਰਹੀ ਆਖੋ ਸੰਤ ਨਾ। ਸੋ ਸਤਿਗੁਰੂ ਕਿਰਪਾ ਕਰਨ, ਸਾਰਿਆਂ ਨੂੰ ਬਹੁਤ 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 ਵਧਾਈ ਹੋਏ। ਤਕਰੀਬਨ ਵੀਰ ਕਿਰਪਾ ਤੇ ਭੈਣ ਮਾਤਾ ਜੀ, ਇਹ ਭਾਈ ਪਹਿਲਾਂ ਦਮਦਮਾ ਸਾਹਿਬ ਛੱਕ ਕੇ ਆਏ ਸੀ, ਲਗਭਗ 13-14 ਪੁਰਾਣੀ ਜਿਹੜੇ ਹੈ ਉਹਨਾਂ ਨੇ ਪ੍ਰਚਾਰ ਹੋਇਆ।
ਤਾਂ ਸਾਧ ਸੰਗਤ ਜੀ ਮਨ ਦੇ ਵਿੱਚ ਇਹੀ ਸੀ ਵੀ ਉਦੋਂ ਜ਼ਰੂਰ ਇਸ ਸਥਾਨ ਤੇ ਕਿਤੇ ਐ ਕਰਦਿਆਂ ਹੋ ਸਕਦਾ ਕੋਈ ਨਾ ਕੋਈ ਛਿੱਟਾ ਅੰਮ੍ਰਿਤ ਦਾ ਇਸ ਧਰਤੀ ਤੇ ਵੀ ਡੁੱਲਿਆ ਹੋਏਗਾ ਕੋਈ ਸਤਨਾਮ। ਤੇ ਗੁਰਮੁਖਾਂ ਦੇ ਬਚਨ ਸੀ ਵੀ ਤੁਸੀਂ ਇੱਥੇ ਅੰਮ੍ਰਿਤ ਸੰਚਾਰ ਕਰਾਓ, ਅੱਜ ਫਿਰ ਪੰਜਾਂ ਪਿਆਰਿਆਂ ਦੇ ਰੂਪ ਚ ਸਤਿਗੁਰੂ ਆਉਣਗੇ ਤੇ ਜਦੋਂ ਅੰਮ੍ਰਿਤ ਛਕਾਉਣਗੇ ਕੋਈ ਨਾ ਕੋਈ ਬੂੰਦ ਫਿਰ ਇਸ ਧਰਤੀ ਤੇ ਡਿੱਗੇਗੀ ਕੋਈ ਸਤਨਾਮ। ਸੋ ਮਹਾਰਾਜ ਜੀ ਕਿਰਪਾ ਕਰਨ, ਇਸ ਕਰਕੇ ਅੰਮ੍ਰਿਤ ਸੰਚਾਰ ਅੱਜ ਇੱਥੇ ਹੋਇਆ ਦੂਸਰੀ ਵਾਰ। ਤੋ ਮੇਰੀ ਅੱਜ ਪੰਜਾਂ ਪਿਆਰਿਆਂ ਤੋਂ ਇਹੀ ਅਰਦਾਸ ਬੇਨਤੀ ਕਰਵਾਈ ਸੀ ਵੀ ਸਤਿਗੁਰੂ ਮੇਹਰ ਰੱਖਣ, ਇਸੇ ਤਰ੍ਹਾਂ ਹੀ ਇਸ ਪਾਵਨ ਸਥਾਨ ਤੇ ਅੰਮ੍ਰਿਤ ਸੰਚਾਰ ਹੁੰਦੇ ਰਹਿਣ ਤੇ ਪਾਤਸ਼ਾਹ ਦਾ ਪਰਿਵਾਰ ਜਿਹੜਾ ਹੈ, ਆਪਣਾ ਪਰਿਵਾਰ ਜਿਹੜਾ ਹੈ, ਉਹ ਦਿਨ ਪਰ ਦਿਨ ਜਿਹੜਾ ਹੈ ਉਹ ਵੱਧਦਾ ਹੀ ਜਾਏ। ਸੋ ਜਿਹੜੇ ਰਹਿ ਗਏ, ਵਿਸਾਖੀ ਬਹੁਤ ਨੇੜੇ ਹੈ, ਆਪਣੇ ਮਨਾਂ ਨੂੰ ਤਿਆਰ ਕਰੋ। ਸੋਚੋ ਸਾਡੇ ਅੰਦਰ ਕਿਹੜੀਆਂ ਵਹਿਬਤਾਂ ਨੇ, ਕਿਹੜੇ ਔਗਣ ਨੇ ਜਿਹਦੇ ਕਰਕੇ ਸਾਡਾ ਮਨ ਅਜੇ ਉੱਧਰ ਨੂੰ ਤੁਰ ਨਹੀਂ ਰਿਹਾ। ਸੋਚੋ ਨਾ, ਡਾਇਗਨੋਸ ਇੱਥੇ ਡਾਕਟਰ ਸਾਨੂੰ ਆਪ ਬਣਨਾ ਪੈਣਾ, ਸੈਲਫ ਐਨਾਲਾਈਜ਼ ਆਪਣੇ ਆਪ ਅੰਦਰ ਵੇਖਣਾ ਪਏਗਾ ਵੀ ਆਖਿਰ ਮੇਰੇ ਮੈਂ ਸੋਚਾਂ ਵੀ ਜੇ ਮੇਰਾ ਮਨ ਗੁਰੂ ਵਾਲੇ ਪਾਸੇ ਅੱਜ ਨਹੀਂ ਤੁਰਦਾ ਪਿਆ, ਨਿਤਨੇਮ ਨਹੀਂ ਕਰਦਾ ਪਿਆ, ਤੇ ਕਿਹੜਾ ਔਗਣ ਮੇਰੇ ਚ ਆ ਗਿਆ? ਰੇੜੀਆਂ ਦੇ ਖੜ ਕੇ ਗੋਲਗੱਪੇ ਨਹੀਂ ਖਾਣੇ ਆਖੋ, ਧਿਆਨ ਰੱਖਣਾ ਇਹਨਾਂ ਗੱਲਾਂ ਦਾ ਸਤਿਨਾਮ। ਉਹਨਾਂ ਨੇ ਮੂੰਹ ਭਰਿਆ ਹੁੰਦਾ ਮੈਂ ਕਰੀ ਜਾਂਦੇ ਵੀ ਆਪਾਂ ਉੱਥੇ ਚੁਸਕੀਆਂ ਲੈ ਲੈ ਗੋਲਗੱਪੇ ਖਾਈ ਜਾਂਦੇ, ਆਖੋ ਸਤਿਨਾਮ। ਧਿਆਨ ਰੱਖਣਾ ਗੁਰੂ ਦਾ, ਸਿੱਖ ਰੇੜੀਆਂ ਦੇ ਖੜ ਕੇ ਚੰਗਾ ਨਹੀਂ ਲੱਗਦਾ ਖਾਂਦਾ, ਆਖੋ ਵਾਹਿਗੁਰੂ। ਪਤਾ ਕਿਤੇ ਉਧਰ ਉੱਤੇ ਸ੍ਰੀ ਸਾਹਿਬ ਪਾਈ, ਉਧਰ ਕੋਈ ਦਹੀਂ ਇੱਕ। ਇਹਨਾਂ ਗੱਲਾਂ ਤੋਂ ਧਿਆਨ ਰੱਖਣਾ, ਆਖੋ ਵਾਹਿਗੁਰੂ, ਗੁਰੂ ਸਾਹਿਬ ਕਿਰਪਾ ਕਰਨ। ਮਨ ਦੇ ਵਿੱਚ ਸੋਚਣਾ ਵੀ ਕਿਹੜਾ ਔਗਣ ਹੈ ਜਿਹਦੇ ਕਰਕੇ ਅਸੀਂ ਪੈਰ ਪਿਛਾਣ ਨੂੰ ਉੱਟਦੇ ਹਾਂ, ਤੇ ਰੋਜ਼ ਅਰਦਾਸ ਕਰਨੀ ਹੈ ਸਤਿਗੁਰੂ ਸਾਨੂੰ ਆਪਣੇ ਬਣਾ ਲਿਆ, ਸਤਿਗੁਰੂ ਸਾਨੂੰ ਆਪਣੇ ਬਣਾ ਲਿਆ। ਤੋ ਇੰਨੀ ਸੇਵਾ ਪ੍ਰਵਾਨ ਕਰਿਓ, ਮੇਰੇ ਲਈ ਵੀ ਤੁਸੀਂ ਅਰਦਾਸ ਕਰਿਓ। ਅੱਜ ਮੈਂ ਜਿੰਨੇ ਦਿਨ ਕੀਰਤਨ ਕੀਤਾ ਉਨੇ ਦਿਨ ਭੇਟਾ ਨਹੀਂ ਖਾਣੀ, ਆਖੋ ਵਾਹਿਗੁਰੂ। ਅੱਜ ਤਾਂ ਮੰਗਣੀ ਬਣਦੀ ਹੈ ਕਿ ਨਹੀਂ? ਤੋ ਇਹੀ ਹੈ ਵੀ ਅਰਦਾਸ ਕਰਕੇ ਜਾਇਓ ਵੀ ਸੱਚੇ ਪਾਤਸ਼ਾਹ ਇੱਥੇ ਮੈਂ ਕੋਈ ਤੁਹਾਨੂੰ ਆਪਣੇ ਨਾਲ ਜੁੜਨ ਨਹੀਂ ਆਇਆ, ਨਾ ਹੀ ਮੈਨੂੰ ਜੁੜਨ ਦੀ ਲੋੜ ਆ ਕੋਈ ਸਤਿਨਾਮ। ਸਿਰਫ ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ, ਇਹੀ ਮੇਰੀ ਜੀਵਨ ਦਾ ਮਕਸਦ ਹੈ, ਇਹੀ ਮੇਰੀ ਜ਼ਿੰਦਗੀ ਦਾ ਮਕਸਦ ਆ ਕੋਈ ਸਤਿਨਾਮ। ਨਹੀਂ ਤਾਂ ਜੇ ਆਪਣੇ ਨਾਲ ਜੁੜਨਾ ਹੋਵੇ ਤਾਂ ਫਿਰ ਤਾਂ ਬਹੁਤ ਮਿੱਠੀ ਜਿਹੀ ਭਾਸ਼ਾ 'ਚ ਬੋਲਣਾ ਪੈਂਦਾ, ਰੱਖਣੀ ਪੈਂਦੀ ਨਾ ਵੀ ਕੋਈ ਗੁੱਸਾ ਹੀ ਨਾ ਕਰ ਜੇ ਆਖੋ ਸਤਿਨਾਮ। ਪਰ ਨਹੀਂ, ਮੈਨੂੰ ਹੁੰਦਾ ਵੀ ਆਪਾਂ ਯਾਰ ਗੁਰੂ ਦੀ ਗੱਲ ਸੁਣਾਓ, ਜਿਹਨੂੰ ਚੰਗਾ ਲੱਗੂ ਅਗਲੇ ਦਿਨ ਵੀ ਬੈਠਾ ਹੋਊ, ਆਖੋ ਵਾਹਿਗੁਰੂ। ਇਸ ਕਰਕੇ ਮੇਰੇ ਲਈ ਅਰਦਾਸ ਕਰਾਇਓ, ਇਹ ਲੜੀ ਜਿਹੜੀ ਹੈ ਟੁੱਟੇ ਨਾ ਆਖੋ ਸਤਿਨਾਮ। ਸੋ ਮਹਾਰਾਜ ਕਿਰਪਾ ਕਰਨ, ਹੁਣ ਦੋ ਦਿਨ ਤੁਸੀਂ ਸੁੱਖ ਆਨੰਦ ਲਓ, ਔਰ ਬੁੱਧਵਾਰ ਦਸਵੀਂ ਦਾ ਦਿਹਾੜਾ ਹੈ, ਤੋ ਬੁੱਧਵਾਰ ਦਸਵੀਂ ਇਸ ਵਾਰੀ ਰਾਤ ਨੂੰ ਹੀ ਆਪਾਂ ਮਨਾਵਾਂਗੇ, ਕਿਉਂਕਿ ਰਾਤ ਦਾ ਵੀ ਆਪਾਂ ਸਿਮਰਨ ਕਰਦੇ ਹਾਂ, ਤੋ ਜਿਹੜਾ ਦਿਨ ਵਾਲਾ ਸਮਾਗਮ ਉਹ ਰਾਤ ਦਾ ਹੀ ਰੱਖਾਂਗੇ, ਆਖੋ ਵਾਹਿਗੁਰੂ। ਇੱਕ ਤਾਂ ਸਾਰੇ ਵਿਹਲੇ ਹੁੰਦੇ ਨੇ, ਸਾਰੇ ਆ ਜਾਣਗੇ, ਹੁਣ ਦਿਨੇ ਫਿਰ ਪਿੱਛੋਂ ਕਹਿਣਗੇ ਵੀ ਅਸੀਂ ਤਾਂ ਕੰਮ 'ਤੇ ਜਾਣਾ, ਆਖੋ ਸਤਿਨਾਮ। ਹੁਣ ਕੋਈ ਕੰਮ ਨਹੀਂ, ਹੁਣ ਆਪਾਂ ਵਿਹਲੇ ਹਾਂ, ਅਤੇ ਨਾ ਹੀ ਹੁਣ ਉਨੀ ਧੁੰਦ ਪੈਂਦੀ ਆ, ਆਖੋ ਸਤਿਨਾਮ। ਦੁਨੀਆਂ ਦੇ ਨਾਲ ਨਾਲ ਮੌਸਮ ਵੀ ਬਦਲ ਗਿਆ, ਆਖੋ ਸਤਿਨਾਮ। ਜਿੱਥੇ ਦੁਨੀਆਂ ਬਦਲੀ ਉੱਥੇ ਮੌਸਮ ਵੀ ਬਦਲ ਗਿਆ, ਆਖੋ ਸਤਿਨਾਮ। ਮੌਸਮ ਨੇ ਵੀ ਸਾਥ ਦਿੱਤਾ ਪੂਰਾ, ਇੱਕ ਦਿਨ ਵੀ ਆਪਾਂ ਨੂੰ ਪਰੇਸ਼ਾਨੀ ਨਹੀਂ ਹੋਈ ਕੀਰਤਨ ਤੇ ਜਾਣ ਲੱਗਿਆਂ, ਆਖੋ ਵਾਹਿਗੁਰੂ। ਇੱਕ ਦਿਨ ਜਿਵੇਂ ਪਾਤਸ਼ਾਹ ਨੇ ਅੱਗੇ ਹੱਥ ਰੱਖਿਆ ਹੋਇਆ ਵੀ ਨਾ ਵੀ ਨਾ ਕਲਯੁੱਗ ਦਾ ਟਾਈਮ ਹੈ, ਇਹਨਾਂ ਨੇ ਤਾਂ ਡਰਦੇ ਨਿਕਲਣਾ ਹੀ ਨਹੀਂ, ਆਖੋ ਸਤਿਨਾਮ। ਇੰਨਾ ਪਿਆਰ ਆਪ ਸੰਗਤ ਨੇ ਦਿੱਤਾ ਵੀ ਮੀਂਹ ਦੇ ਵਿੱਚ ਵੀ ਕੋਈ ਘਰੇ ਨਹੀਂ ਬੈਠਾ, ਆਖੋ ਸਤਿਨਾਮ। ਮੀਂਹ ਦੇ ਵਿੱਚ ਵੀ ਕੀਰਤਨ ਹੋਏ ਨੇ, ਮੀਂਹ ਦੇ ਵਿੱਚ ਵੀ ਸਤਿਗੁਰੂ ਜੀ ਵੀ ਆਪਣੇ ਨਾਲ ਨਾਲ ਜਿੱਥੇ ਆਪਾਂ ਗਏ ਹਾਂ ਅਲੱਗ ਅਲੱਗ ਹੁਣ ਜਾਂਦੇ ਸੀ, ਆਖੋ ਸਤਿਨਾਮ। ਸੋ ਤੋ 12 ਤਰੀਕ ਰਾਤ ਨੂੰ ਫਿਰ ਇੱਥੇ ਆਪਾਂ ਦੀਵਾਨ ਸਜਾਵਾਂਗੇ, 14 ਤਰੀਕ ਨੂੰ ਹਾਂਜੀ ਅਖੰਡ ਪਾਠ ਸਾਹਿਬ ਵੀ ਆਰੰਭ ਹੋਣੇ ਨੇ, ਇੱਕ ਇੱਕ ਪਾਠ ਜਿਵੇਂ ਆਪਾਂ ਕਰਦੇ ਹਾਂ। ਭਾਈ ਤੁਹਾਡੀ ਜਠਾਣੀ ਕੇ ਘਰੇ ਹੈ, ਕਿੱਥੇ ਬੈਠੇ ਹੋ? ਹਾਂ, ਕੀ ਨਾਂ ਇਹਨਾਂ ਦਾ? ਇਹਨਾਂ ਦਾ ਮੈਂ ਨਾਂ ਹੀ ਦਰਾਣੀ ਜਠਾਣੀ ਰੱਖਿਆ, ਆਖੋ ਸਤਿਨਾਮ।
ਜਦੋਂ ਖਾਨਪੁਰ ਸਾਹਿਬ ਦੀ ਲਿਸਟ ਬਣਦੀ ਹੈ ਤੇ ਲਿਖਿਆ ਹੁੰਦਾ ਦਰਾਣੀ ਜਠਾਣੀ। ਸੋ ਭਾਈਓ ਇਹਨਾਂ ਨੂੰ ਪੁੱਛ ਲਿਓ ਕਿੱਥੇ ਹੈ ਘਰ। ਸੋਚੇ ਸਾਰਿਆਂ ਨੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਹੈ। ਆਓ ਇੱਕ ਛੋਟਾ ਜਿਹਾ ਸ਼ਬਦ ਪੜ੍ਹਦੇ ਹਾਂ, ਸਾਰੇ ਨਾਲ ਨਾਲ ਬੋਲਿਓ। ਸਿਰੇ ਡਾਕਟਰ ਵਾਲੀ ਗਲੀ ਦੇ ਵਿੱਚ ਉਹਨਾਂ ਦਾ ਘਰ ਹੈ, ਤਾਂ ਪਹੁੰਚ ਜਾਇਓ। ਸੜਕ ਦੇ ਉੱਤੇ ਘਰ ਹੈ, ਪਤਾ ਲੱਗ ਜਾਊਗਾ ਕਿ ਸਤਿਨਾਮ। ਹੁਣ ਗੁਰਬਾਣੀ ਦਾ ਆਨੰਦ ਲਿਆ, ਗੁਰੂ ਨਾਲ ਜੁੜ ਗਏ। ਬਸ ਗੁਰਬਾਣੀ ਦਾ ਨਿਰੋਲ ਕੀਰਤਨ ਹਰਿਮੰਦਰ ਸਾਹਿਬ, ਮੇਰੀ ਬੇਨਤੀ ਹੈ ਧਿਆਨ ਦਿਓ ਇੱਕ ਮਿੰਟ। ਦਰਬਾਰ ਸਾਹਿਬ ਦਾ ਕੀਰਤਨ ਲਾ ਕੇ ਰੱਖਿਆ ਕਰੋ ਘਰਾਂ ਦੇ ਵਿੱਚ। ਪੀਟੀਸੀ ਮਿਊਜ਼ਿਕ ਨਾ ਲਾਇਆ ਕਰੋ, ਪੀਟੀਸੀ ਸਿਮਰਨ ਲਾਇਆ ਕਰੋ। ਆਖੋ ਵਾਹਿ ਪੀਟੀਸੀ ਮਿਊਜ਼ਿਕ ਜਿਹੜੇ ਸਾਰਾ ਦਿਨ ਕੰਜਰਖਾਨਾ ਚੱਲਦਾ ਰਹੀ। ਇਸ ਲਈ ਪੀਟੀਸੀ ਸਿਮਰਨ ਦੇ 12:30 ਤੋਂ 2:30 ਵਜੇ ਤੱਕ ਦਰਬਾਰ ਸਾਹਿਬ ਤੋਂ ਕੀਰਤਨ ਹੁੰਦਾ। ਕਿੱਡੇ ਵੱਡੇ ਭਾਗ ਆ, ਆਪਣੇ ਘਰੇ ਬੈਠੇ ਹਾਂ, ਸੱਚਖੰਡ ਦਾ ਆਵਾਜ਼ ਆਪਣੇ ਕੰਨਾਂ 'ਚ ਪੈ ਰਹੀ ਹੈ। ਕੋਈ ਤਾਂ ਕਦੇ ਤੁੱਕ ਦਿਮਾਗ 'ਚ ਵੱਜੂਗੀ ਹੋਈ ਨਾ ਜਾ ਕੇ ਆਖੋ ਸਾਥਮਾ, ਕੋਈ ਦੇ ਅੰਦਰ ਵਸੂਗੀ ਨਾ। ਇਸ ਕਰਕੇ ਜ਼ਰੂਰ ਸਰਵਣ ਕਰਿਆ ਕਰੋ, ਅੰਮ੍ਰਿਤ ਵੇਲੇ ਵੀ ਲਾਇਆ ਕਰੋ। ਜਿਸ ਸਮੇਂ ਆਪ ਨਿਤਨੇਮ ਕਰਨਾ ਉਸ ਸਮੇਂ ਆਵਾਜ਼ ਬੰਦ ਰੱਖੋ, ਤੁਹਾਡਾ ਧਿਆਨ ਤੁਹਾਡੇ ਨਿਤਨੇਮ 'ਚ ਹੋਣਾ ਚਾਹੀਦਾ ਆਖੋ ਸਾਥਮਾ। ਉਦੋਂ ਬਾਅਦ ਆਵਾਜ਼ ਕਰ ਦਿਓ ਵੀ, ਜੇ ਕੋਈ ਸੁੱਤਾ ਵੀ ਆ ਤਾਂ ਹੋਰ ਉੱਚੀ ਕਰ ਦਿਓ ਵੀ ਕੋਈ ਕੁਛ ਤਾਂ ਸੁਣੂ ਗਈ ਆ ਸਤਨਾਮ। ਤਾਂ ਸ਼ਾਮ ਨੂੰ ਵੀ ਇਸੇ ਤਰ੍ਹਾਂ ਹੀ 4:30 ਵਜੇ ਲਗਭਗ ਸ਼ੁਰੂ ਹੋ ਜਾਂਦਾ ਹੈ, ਤਾਂ ਲਾਇਆ ਕਰੋ ਦਰਬਾਰ ਸਾਹਿਬ ਦਾ ਕੀਰਤਨ। ਮਹਾਰਾਜ ਜੀ ਕਿਰਪਾ ਕਰੋ, ਫੁੱਲਾਂ ਦੀ ਖਿਮਾ ਬਖਸ਼ੋ। ਜਿੱਥੇ ਆਪ ਸਭ ਸੰਤਾਂ ਨੇ ਗੁਰੂ ਸਾਹਿਬ ਦੇ ਚਰਨ ਵਰਸੇ ਨੇ, ਉੱਥੇ ਵੀਰ ਅੰਮ੍ਰਿਤਪਾਲ ਸਿੰਘ ਸੁਖਾਨਾ ਉਹਨਾਂ ਨੇ ਵੀ ਗੁਰੂ ਦੀ ਹਜ਼ੂਰੀ ਵਿੱਚ ਆਪਣੀ ਹਾਜ਼ਰੀ ਗਵਾਈ ਹੈ। ਸਤਿਗੁਰੂ ਜੀ ਕਿਰਪਾ ਕਰਨ, ਮਿਹਰ ਦੀ ਨਿਗਾਹ ਕਰਨ, ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਇਹੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ। ਆਓ ਸਾਰੇ ਕਰੋ ਕਿਰਪਾ। ਆਪਣੇ ਸੇਵਕ ਕੀ ਆਪੇ ਰਾਖੈ, ਆਪਣੇ ਸੇਵਕ ਕੀ ਆਪੇ ਰਾਖੈ, ਆਪਣੇ ਸੇਵਕ ਕੀ ਆਪੇ ਰਾਖੈ, ਆਪਣੇ ਸੇਵਕ ਕੀ
अपने सेवक की आपे राधे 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 इस सेवक के सारी संगत कर दे कृपा सारे वीर कर दे कृपा अपने सेवक की आपे राधे अपने सेवक की आपे राधे आपे नाम जपा अपने सेवक की आपे राधे अपने सेवक की आपे राधे अपने सेवक की आपे राधे सुसारियां संतन सतगुरु जी दे प्रकाश पुरवियां बेअंत मुबारक हो एक बार फिर जिन्हां संगतां ने खंडे बाटे दा अमृत अज छकिया पहला छकिया सारे नूं ताई बहुत बहुत मुबारकां होण तो महाराज कृपा कर अगलेरे जिहड़े समागम ने उन्हां दे विच वी इसे तरह प्यार बख्शण दी कृपालता करना तो आओ नंद साहिब दा जाप करांगे किसी ने भी काली नहीं करनी क्योंकि सतगुरु सच्चे पातशाह दी सेवा होएगी
और नाल नाल फिर जिन्हां संगतां ने अज खंडे बाटे दा अमृत छकिया है उन्हां दा जिहड़ा गुरु घर दी बख्शिश सरूपाओ उन्हां नूं देने हन संगतां नूं। सो फिर उस तों बाद सतगुरु सच्चे पातशाह अंदर अपने आसना ते विराजमान होणगे। फिर आप सारे ने आराम नाल प्रशादा पाणी अज महाराज दा प्रकाश पुरब अज कोई नहीं बख्श देवा कोई सारे ने फिर प्रशादा पाणी छक के खुशियां बख्शनियां हन। रागनी महला आनंद को अंकार सत प्रसाद आनंद प्यार बिनाए सतगुरु पाए सतगुरु ता पाए सहज स्थिति मन वसियां आया राग रतन परवार परियां शब्द गावनिया सब दूता गावा हरि तेरा मन अपनी बसाया कह नानक नग हुआ सतगुरु में नानक देव को जो है ये सुनी